साहिब जीओ सलोक महला पहला पहरा अग्न हिवै कर बाधा भोजन सार कराई सगले दुख पानी कर पीवा भरती हाक चलाई। पहरा अग्न हिवै कर बाधा भोजन सार कराई। वाहिगुरु जी का खालसा वाहिगुरु जी की फतेह। गुरु गरीब नवाज अंतरजामी भगत बचल कृपा दे खजाने धन धन साहब श्री गुरु ग्रंथ साहिब महाराज दी पावन पवित्र हजूरी विच सजी होए गुरु रूप गुरु खालसा साध संगत जी धन धन सतगुरु गुरु नानक देव साहब जी महाराज पावन पवित्र बाणी 147 अंग दे माज राग दी वार दे विच 19वां श्लोक सतगुरु महाराज जी बख्शिश कर रहे ने। फरमाउंदे हन महाराज श्लोक महला पहला पहले पातशाह श्लोक फरमाउंदे ने पहरा अग्न हिवै कर बाधा भोजन सार कराए। सिद्धां दे नाल चर्चा हो रही है कुछ ऐसे बचन के रिद्धियां सिद्धियां दी ताकत दा जिक्र करदे ने जां इह जी शक्ति आ जावे पहरा अग्न हिवै कर बाधा। सतगुरु कहण लगे सिद्धो चाहे अग दे कपड़िया नूं पैर ना करिए। कहण तो भाव के कपड़िया वांगू अग नूं पैर ना करिए। इह रिद्धियां सिद्धियां विच ताकत है। इस तरह हो जांदा भाव अग दा कपड़ा पाउणा फिर हिवै तो भाव हुंदा बर्फ। हिवै घर बाधा बर्फ दा घर बर्फ दे विच घर बना लईए। सगले दुख पानी कर पीवा धरती हाक चलाई। तो इस प्रकार पहला वचन रह गया भोजन सार कराई। तो सार तत् लोहा लोहे दा भोजन आप करिए होरना कोलों करवा लईए। सगले दुख पानी कर पीवा सारिया दुखां नूं पानी करके पी लईए। धरती हाक चलाई धरती नूं हक के तोर लईए अगे अगे इन्नी ताकत होवे। जिमें बलद नूं जिमींदार तोरदा मझां गावां नूं हक के सोटी फड़ के अगे अगे ला लैंदा कहिंदे इस तरह धरती मैं अगे अगे ला लां सारी। जां कह लो कि सारी दुनिया ही अगे ला लईए या कहो भी शक्ति इन्नी होवे कि धरती नूं जिधर जी करे लै जी गेंद वांगू उड़ा के। इन्नी पावर बंदे च आ जांदी आ जे इन्नी ताकत आ भी जावे। होर सुनो कहिंदे ताकत तार ताराजी अंबर तोली पिछै टंक चढ़ाई। चाहे तराजू तो भाव तकड़ी विच वड्डा तकड़ हुंदा कंडा वड्डा उहदे च धर के रख के अंबर आकाश नूं तोल लईए। अते जिथे वट्टा रखदे ने दूजे पासे पिछे टंक तो भाव हुंदा चार मासे साढ़े तीन मासे दा वट्टा चढ़ा के सारी धरती ते आकाश नूं तोल लईए। सो तकड़ी विच धर के आकाश नूं तोल लईए। धर ता राजी अंबर तोली पिछे टंक चढ़ाई। एवड वधा मावा नाही सब सह नथ चलाई। सो इन्ना वड्डा फिर वध जावा कि जो किसे पासे भी समावा ना सारिया नूं अपने हुक्म दे विच उन्हां दे नक विच नकेल पा के नथणा करां अते अपने हुक्म दी नथ विच उन्हां नूं चलावां। इन्नी ताकत भी बंदे जे आ जावे इन्ना एक रिद्धियां सिद्धियां च आउंदी चीज सिद्धी 18 सिद्धियां च वड्डे हो जाना कद लंबा कर लेना उत्थे आउंदा एवड वधा मावा नाही सब सह नथ चलाई। इन्ना वड्डा कद बना लां इन्ना फैला करदिआं कि लोकी देख के डरन। कद वड्डा हो जाना और कई प्रकार दे कद ने। कईआं दा हुंदा धार्मिक कद वड्डा किसे दा सियासी कद वड्डा किसे दा शरीरक कद वड्डा अलग अलग कद
ਸੋ ਇਸ ਕਰਕੇ ਕਹਿੰਦੇ ਨੇ ਸਰੀਰਕ ਕੱਦ ਵੀ ਵੱਡਾ ਹੋਵੇ ਔਰ ਸਿਆਸੀ ਕੱਦ ਵੀ ਵੱਡਾ ਹੋਵੇ, ਇੰਨਾ ਵੱਡਾ ਬਣ ਜਾਵਾਂ ਕਿ ਦੁਨੀਆਂ ਦੇ ਉੱਤੇ ਹੁਕਮ ਚਲਾਵਾਂ ਆਪਣਾ, ਕਿ ਪੂਰੀ ਦੁਨੀਆਂ ਮੈਥੋਂ ਕੰਬਦੀ ਹੋਵੇ, ਬ੍ਰਹਿਮੰਡ ਕੰਬਦੇ ਹੋਣ। ਏਤਾ ਤਾਣ ਹੋਵੇ ਮਨ ਅੰਦਰ ਕਰੀ ਭੇ ਆਖ ਕਰਾਈ। ਸੋ ਜਿੰਨਾ ਉੱਪਰ ਕਥਨ ਕੀਤਾ ਪਹਿਲਾਂ ਆਪਾਂ ਨੇ ਪਿੱਛੇ ਕਹਿ ਚੁੱਕੇ ਹਾਂ, ਚਾਹੇ ਇੰਨਾ ਬਲ ਮਨ ਦੇ ਅੰਦਰ ਹੋਵੇ, ਇੰਨੇ ਬਲ ਵਾਲੇ ਕਰਮ ਆਪ ਕਰੀਏ ਅਤੇ ਦੂਜਿਆਂ ਕੋਲੋਂ ਵੀ ਆਖ ਕੇ ਕਰਵਾ ਲਈਏ, ਕਰੀ ਭੇ ਆਖ ਕਰਾਈ, ਇੰਨਾ ਤਾਣ ਹੋਵੇ ਆਪਣੇ ਚ ਕਿ ਜਿੱਧਰ ਨੂੰ ਹੁਕਮ ਕਰ ਦਈਏ ਕੋਈ ਮੋੜ ਨਾ ਸਕਦਾ ਹੋਵੇ, ਦੁਨੀਆਂ ਮੰਨਦੀ ਹੋਵੇ ਮੈਨੂੰ। ਭਾਵ ਇੰਨਾ ਵੱਡਾ ਹੋ ਜੇ ਬੰਦਾ ਕਿ ਸਾਰੀ ਦੁਨੀਆਂ ਉਹਦੇ ਅੱਗੇ ਝੁਕਦੀ ਹੋਵੇ, ਮੰਨਦੀ ਹੋਵੇ ਉਹਦੇ ਹੁਕਮ ਨੂੰ। ਜੇਵੜ ਸਾਹਿਬ ਤੇਵੜ ਦਾਤੀ ਦੇ ਕਰੇ ਰਜਾਈ। ਜਿੱਡਾ ਵੱਡਾ ਵਾਹਿਗੁਰੂ ਆਪ ਮਾਲਕ ਹੈ, ਉਨੀਆਂ ਹੀ ਵੱਡੀਆਂ ਉਹਦੀਆਂ ਦਾਤਾਂ ਨੇ, ਉਹ ਸਾਰਿਆਂ ਨੂੰ ਦਾਤਾਂ ਦੇ ਕੇ ਤ੍ਰਿਪਤ ਕਰਦਾ। ਜਿੱਡੀ ਕੋਈ ਦਾਤ ਮੰਗ ਲੈਂਦਾ ਹੈ ਉਨੀਆਂ ਹੀ ਕਿਰਪਾ ਹੋ ਜਾਂਦੀ ਉਹਦੇ ਉੱਤੇ। ਨਾਨਕ ਨਦਰ ਕਰੇ ਜਿਸ ਉੱਪਰ ਸੱਚ ਨਾਮ ਵਡਿਆਈ। ਜਿਸ ਉੱਤੇ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦੇ ਨੇ ਉਹਨੂੰ ਸੱਚੇ ਨਾਮ ਦੀ ਵਡਿਆਈ ਮਿਲਦੀ ਹੈ। ਇਹਦੇ ਵਿੱਚ ਭਾਵ ਕਹਿਣ ਦਾ ਕਿ ਵਡਿਆਈ ਨਾਮ ਦੀ ਨਹੀਂ ਮਿਲਦੀ, ਬਾਕੀ ਚੀਜ਼ਾਂ ਸਾਰੀਆਂ ਸ਼ਕਤੀਆਂ ਮਿਲ ਜਾਂਦੀਆਂ, ਨਾਮ ਨਹੀਂ ਮਿਲਦਾ। ਇਹ ਸਾਰੀਆਂ ਸ਼ਕਤੀਆਂ ਸਿੱਧਾਂ ਵਿੱਚ ਹੈਗੀਆਂ ਸੀ, ਪਰ ਗੁਰੂ ਸਾਹਿਬ ਕਹਿੰਦੇ ਅਸਲ ਵਿੱਚ ਨਾਮ ਦੀ ਵਡਿਆਈ ਹੀ ਵੱਡੀ ਹੈ। ਸੋ ਇਸ ਤਰ੍ਹਾਂ ਇੱਥੇ ਤੱਕ ਇਹ ਸੱਤ ਪੰਗਤੀਆਂ ਨੇ। ਜੇ ਕੋਈ ਅਭਿਆਸੀ ਅਭਿਆਸ ਕਰਨਾ ਚਾਹੁੰਦਾ ਹੋਵੇ ਇਹ ਹੈ, ਇਹਦੇ 'ਚ ਹੈ ਗੱਲ, ਬਖਸ਼ਿਸ਼ ਹੋ ਜਾਂਦੀ ਹੈ ਸ਼ਬਦ ਦੇ ਰਾਹੀਂ, ਸਮਝਣ ਵਾਲੇ ਸਮਝ ਜਾਂਦੇ ਨੇ, ਜਿਹਨੇ ਕਰਨਾ ਹੋਵੇ ਕਰ ਸਕਦਾ। ਮਹੱਲਾ ਦੂਜਾ ਆਖਣ ਆਖ ਨਾ ਰੱਜਿਆ, ਸੁਣਨ ਨਾ ਰੱਜੇ ਕੰਨ। ਆਖਣ ਹੁੰਦਾ ਮੂੰਹ, ਮੂੰਹ ਗੱਲਾਂ ਨੂੰ ਆਖਦਾ ਹੋਇਆ ਰੱਜਦਾ ਹੀ ਨਹੀਂ, ਕਰੀ ਜਾਂਦਾ ਸਾਰੀ ਜ਼ਿੰਦਗੀ ਗੱਲਾਂ। ਕੰਨ ਗੱਲਾਂ ਨੂੰ ਸੁਣਦੇ ਸੁਣਦੇ ਰੱਜਦੇ ਹੀ ਨਹੀਂ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ ਪੈ ਜਾਂਦਿਆਂ ਸਭ ਅੰਗ, ਖਾਂਦਿਆਂ ਖਾਂਦਿਆਂ ਮੂੰਹ ਘੱਟ ਜਾਂਦਾ, ਬੋਲਦਿਆਂ ਮੂੰਹ ਘੱਟ ਜਾਂਦਾ, ਪਰ ਫਕਦੇ ਨਹੀਂ ਹੈ। ਅੱਖੀਂ ਦੇਖ ਨਾ ਰੱਜੀਆਂ, ਗੁਣ ਗਾਹਕ ਇੱਕ ਵੰਨ। ਅੱਖਾਂ ਵੇਖਦੀਆਂ ਵੇਖਦੀਆਂ ਰੱਜਦੀਆਂ ਹੀ ਨਹੀਂ। ਸਾਰੇ ਜਿਹੜੇ ਗੁਣ ਤੋਂ ਭਾਵ ਹੁੰਦਾ ਇੰਦਰੇ ਨੇ, ਇਹ ਇੱਕ ਇੱਕ ਰੰਗ ਇੱਕ ਇੱਕ ਵਿਸ਼ੇ ਦੇ ਗਾਹਕ ਨੇ। ਅੱਖਾਂ ਕਹਿੰਦੀਆਂ ਦਿਖਾਈ ਚੱਲੋ, ਕੰਨ ਕਹਿੰਦੇ ਸੁਣਾਈ ਚੱਲੋ, ਜ਼ਬਾਨ ਕਹਿੰਦੀ ਖਵਾਈ ਚੱਲੋ ਅਤੇ ਬੁਲਾਈ ਚੱਲੋ ਮੈਨੂੰ। ਇਹ ਸਾਰੇ ਸਾਡੇ ਇੰਦਰੇ ਜਿਹੜੇ ਨੇ, ਇਹ ਇਹਨਾਂ 'ਚ ਇੱਕ ਇੱਕ ਵਿਸ਼ਾ ਹੈ। ਮਨੁੱਖ ਵਿਸ਼ਿਆਂ ਦੇ ਅਤੇ ਇੰਦਰੀਆਂ ਦੇ ਅਧੀਨ ਹੋ ਜਾਂਦਾ, ਮਹਾਰਾਜ ਕਹਿੰਦੇ ਨੇ। ਫਿਰ ਅੰਦਰੋਂ ਭੁੱਖ ਜਿਹੜੀ ਲੱਗੀ ਆ ਉਹ ਵੱਖਰੀ ਚੀਜ਼ ਹੈ। ਭੁੱਖਿਆਂ ਭੁੱਖ ਨਾ ਉਤਰੈ ਗੱਲੀ ਭੁੱਖ ਨਾ ਜਾਏ। ਮਹਾਰਾਜ ਕਹਿੰਦੇ ਜਿਹੜੇ ਤ੍ਰਿਸ਼ਨਾਲੂ ਲੋਕ ਨੇ ਉਹਨਾਂ ਦੀ ਭੁੱਖ ਕਦੇ ਉਤਰਦੀ ਨਹੀਂ, ਕਿਉਂਕਿ ਸੰਤੋਖ ਧਾਰੇ ਤੋਂ ਬਿਨਾਂ ਸੰਤੋਖ ਦੀਆਂ ਗੱਲਾਂ ਕਰੀ ਤਾਂ ਜਾਂਦੇ ਨੇ ਉਹ ਸੰਤੋਖ ਦੀਆਂ ਗੱਲਾਂ, ਪਰ ਭੁੱਖ ਨਹੀਂ ਜਾਂਦੀ। ਕਹਿਣਗੇ ਆਪਾਂ ਨੂੰ ਤਾਂ ਕੋਈ ਇੱਛਾ ਹੀ ਨਹੀਂ ਜੀ, ਆਪਣਾ ਤਾਂ ਮਨ ਹੀ ਬੜਾ, ਆਪਾਂ ਤਾਂ ਬੜੇ ਸੰਤੋਖੀ ਬੰਦੇ, ਅਤੇ ਜੇ ਉਹਨਾਂ ਸਾਹਮਣੇ ਕੁਛ ਕਰ ਦਈਏ ਖਾਣ ਪੀਣ ਵਾਲਾ ਮਾਇਆ, ਉਹ ਉੱਥੇ ਹੀ ਉਹਦੇ ਪਿੱਛੇ ਪੈ ਜਾਂਦੇ ਨੇ। ਕਹਿਣ ਮਹਾਰਾਜ ਕਹਿੰਦੇ ਗੱਲਾਂ ਨਾਲ ਸੰਤੋਖ ਨਹੀਂ ਆਉਂਦਾ, ਗੱਲਾਂ ਨਾਲ ਕੋਈ ਰੱਜਿਆ ਨਹੀਂ ਕਰਕੇ ਗੱਲਾਂ। ਮਹਾਰਾਜ ਫਿਰ ਭੁੱਖਾ ਬੰਦਾ ਏ, ਨਾ ਤਾਂ ਬੰਦੇ ਦਾ ਮੂੰਹ ਰੱਜਦਾ, ਨਾ ਅੱਖਾਂ, ਨਾ ਕੰਨ, ਨਾ ਅੰਦਰੋਂ ਰੱਜਿਆ, ਇਹਦਾ ਤਾਂ ਸਾਰਾ ਕੁਛ ਭੁੱਖੜ ਭੁੱਖੜ ਹੀ ਭੁੱਖੜ। ਚਮੜੀ ਸਪਰਸ਼ ਚਾਹੁੰਦੀ ਹੈ, ਜ਼ੁਬਾਨ ਸ਼ਬਦ ਬੋਲਣਾ ਚਾਹੁੰਦੀ ਹੈ, ਅੱਖਰ ਬੋਲਣਾ ਚਾਹੁੰਦੀ ਹੈ, ਕੰਨ ਅੱਖਰ ਸੁਣਨਾ ਚਾਹੁੰਦੇ ਨੇ ਕੋਈ ਨਾ ਕੋਈ। ਸੋ ਇਸ ਤਰ੍ਹਾਂ ਅੱਖਾਂ ਕੁਛ ਦੇਖਣਾ ਚਾਹੁੰਦੀਆਂ, ਉਹ ਵੀ ਭੁੱਖੀਆਂ ਭੁੱਖੀਆਂ ਅੱਖਾਂ, ਸਭ ਚੀਜ਼ਾਂ ਭੁੱਖੀਆਂ, ਸਰੀਰ ਭੁੱਖਾ, ਅੰਦਰੋਂ ਭੁੱਖਾ। ਇਹ ਜੀਵ ਦੀ ਤ੍ਰਿਪਤੀ ਦੱਸੋ ਕਿਵੇਂ ਹੋਵੇ, ਰੱਜੇਗਾ ਕਿਵੇਂ। ਨਾਨਕ ਭੁੱਖਾ ਤਾਂ ਰੱਜੈ ਜਾਂ ਗੁਣ ਕਹਿ ਗੁਣੀ ਸਮਾਏ। ਧੰਨ ਗੁਰੂ ਨਾਨਕ ਦੇਵ ਜੀ ਕਥਨ ਕਰਦੇ ਨੇ, ਭੁੱਖਾ ਬੰਦਾ ਤਾਂ ਰੱਜਦਾ ਜਾਂ ਪਰਮਾਤਮਾ ਦੇ ਗੁਣਾਂ ਨੂੰ ਕਹਿ ਕੇ ਗੁਣੀ ਪਰਮਾਤਮਾ ਵਿੱਚ ਹੀ ਸਮਾ ਜਾਵੇ। ਸਬਰ ਸੰਤੋਖ ਤਾਂ ਰੱਬ ਦੇ ਨਾਂ ਵਿੱਚ,
महाराज सच्चे पातशाह फरमाते ने बिना संतोख नहीं कहू राजा सुपन मनोरथ बिरथे सब काज नाम रंग सर्व सुख होए बड़भागी किसे प्राप्त होए अंदर आत्मे मन दे विच शरीर अंदर भुख लगती है। हुण इह गल आपां सारयां ने विचारनी है। लोकी कहिंदे वी बाणी नाल किवें रज जांदा बंदा। हुण अखां नूं रोटी तां खवा नहीं सकदे, अखां कुछ नहीं खांदियां देखो, क्योंकि आपां जे इसदी तह तक जाने पिछे गए भी सी कि शरीर जिहड़ा तमो गुण तों बणिया देही इंद्रियां रजो गुण तो बनिया ने, अखां भी कान नक हाथ पैर और अंतस्करण अंदर सतो गुण तो बनिया। हुण कल्ला खाना पीना पहनना है जिहड़ा ये शरीरक किरिया होगी तमो गुण हो गया। इंद्रियां नूं आपां रजा नहीं सकते, कन्नां नूं कहिंदा रजाईए, गल्लां तां रजा नहीं सकदियां, अखां देख देख के नहीं रज सकदियां, जबान नहीं रज सकती, अंदर ढिड नहीं रज सकता। अंदर फिर चलो पेट भर गया पर तृष्णा की अग नहीं बुझदी। महाराज कहते इन सारिया चीजा परमात्मा की बाणी धुरकी बाणी परमात्मा का नाम ही रजा सकता, क्योंकि नाम नहीं बनाईया ने। तृप्त भई सच भोजन खाया मन तन रसना नाम से आया, इन्हों तृप्ति आत्मक तौर पर चाहिए। असल विच अखां दियां जड़ां जिहड़ियां ने पिछे बैक इन्हां दी ओह मन है, कन्नां दी बैक भी पिछे मन ही है, जबान दा संबंध भी पिछे मन नाल है। जबान करके मन स्वाद लैंदा, तो इस तरह एक चीज के साधन बन जांदा है वाकमैन है। तो जदों वाकमैन लैंदे ने ओह कहदे इहदे नाल ਉਹ ਤਾਂ ਹੈ ਨਹੀਂ, ਜਿਹੜੇ ਕੰਨਾਂ ਨੂੰ ਲਾਉਣ ਵਾਲੇ ਹੁੰਦੇ ਮਾਈਕ ਜੇ ਸਪੀਕਰ ਜੇ ਨਿੱਕੇ ਨਿੱਕੇ, ਅਤੇ ਉਹ ਜਿਹੜਾ ਸਾਨੂੰ ਦਿਓ ਉਹ ਕਹਿੰਦਾ ਐਂ ਸੁਣ ਲਿਓ, ਕਹਿੰਦਾ ਇੱਦਾਂ ਕਿੱਦਾਂ ਸੁਣਾਂਗੇ। ਉਹ ਇੱਕ ਸਾਧਨ ਹੈ, ਉਹਦੇ ਤੋਂ ਬਿਨਾਂ ਆਪਾਂ ਸੁਣ ਨਹੀਂ ਸਕਦੇ। ਇਸ ਤਰ੍ਹਾਂ ਹੀ ਮਨ ਇਕੱਲੇ ਵਾਕਮੈਨ ਵਾਂਗੂ ਹੀ ਹੈ, ਜੇ ਉਹਨੂੰ ਸਾਧਨ ਨਹੀਂ ਦਿੱਤੇ, ਸਾਧਨ ਉਹਨੂੰ ਦੇਣੇ ਪੈਂਦੇ ਨੇ। ਮਨ ਨੂੰ ਹੀ ਅੱਖਾਂ ਲਾਈਆਂ ਹੁੰਦੀਆਂ ਨੇ। ਪਹਿਲਾਂ ਇੱਕ ਪ੍ਰੈਕਟੀਕਲ ਕਰਦੇ ਹੁੰਦੇ ਸੀ ਸਾਇੰਸ ਦੇ ਵਿੱਚ, ਇੱਕ 90 ਡਿਗਰੀ ਦੇ ਉੱਤੇ ਚੌਰਸ ਜਿਹਾ ਬਣਾਉਂਦੇ ਸੀ ਅਤੇ ਉਹਦੇ ਉੱਤੇ ਇੱਕ ਸੱਜੇ ਪਾਸੇ ਨੂੰ ਘੁਮਾ ਦੇਣਾ ਚੌਕਟਾ ਜਾਂ ਥੱਲੇ ਨੂੰ, ਉਹਦੇ 'ਚ ਸ਼ੀਸ਼ੇ ਲਾ ਕੇ ਕੰਧ ਦੇ ਉੱਤੇ ਰੱਖ ਕੇ ਆਪਾਂ ਥੱਲੇ ਖੜ ਕੇ ਉਹਦੇ ਰਾਹੀਂ ਸਾਰਾ ਬਾਹਰਲਾ ਸੀਨ ਦੇਖ ਸਕਦੇ ਜੇ ਕੰਧ ਕਾਫੀ ਉੱਚੀ ਹੋਵੇ ਤਾਂ। ਇਸੇ ਤਰ੍ਹਾਂ ਇਹ ਇੱਕ ਅੰਦਰੋਂ ਜਾ ਕੇ ਸਾਧਨ ਮਨ ਦੇ ਰਾਹੀਂ, ਮਨ ਅੱਖਾਂ ਦੇ ਰਾਹੀਂ ਦੇਖਦਾ ਹੈ, ਮਨ ਕੰਨਾਂ ਨਾਲ ਸੁਣਦਾ ਹੈ। ਇਹ ਮਨੋ ਇਹਨੂੰ ਨਾਲ ਤਾਰਾਂ ਜਿਹੀਆਂ ਲੱਗੀਆਂ ਹੋਈਆਂ ਨੇ ਅੰਦਰੋਂ, ਮਨ ਨੇ ਜੇ ਦੇਖਣਾ ਦੇਖ ਵੀ ਲੈਂਦਾ। ਉਹ ਹੁਣ ਸਾਰਾ ਕੁਛ ਸਾਇੰਸ ਵਿੱਚ ਆ ਗਿਆ ਹੈ, ਅੱਜ ਕੱਲ੍ਹ ਦੇ ਵਿੱਚ ਇੰਨਾ ਕੁਛ ਆ ਗਿਆ ਹੈ। ਉਹੀ ਚੀਜ਼ਾਂ ਇਹ ਹੁਣ ਮਸ਼ੀਨਾਂ ਐਸੀਆਂ, ਛੋਟੇ ਛੋਟੇ ਫੋਨ ਐਸੇ, ਉਹਨਾਂ ਵਿੱਚ ਅੱਗੇ ਫੋਨ ਹੋਰ, ਇੰਟਰਨੈਟ ਉਹਨਾਂ ਦੇ ਵਿੱਚ ਪੂਰੀ ਦੁਨੀਆਂ ਦੀ ਖਬਰ ਰੱਖਦਾ, ਵੀਡੀਓ ਫਿਲਮਾਂ ਉਹਨਾਂ ਦੇ ਵਿੱਚ ਉਹ ਦੇਖਣ ਦਾ ਕੰਮ ਕਰਦਾ, ਕੈਮਰੇ ਨੂੰ ਅੱਖ ਲੱਗੀ ਹੋਈ ਹੈ, ਕੀ ਨਹੀਂ ਬਣਿਆ। ਇਹੀ ਮਨ ਦੀ ਦਸ਼ਾ ਹੈ ਅੰਦਰੋਂ। ਮਨ ਜ਼ੁਬਾਨ ਦੇ ਰਾਹੀਂ ਸਵਾਦ ਲੈਂਦਾ, ਖਾਣ ਪੀਣ ਦੇ, ਬੋਲਣ ਦੇ, ਸੁਣਨ ਦਾ, ਦੇਖਣ ਦਾ, ਵਿਸ਼ਿਆਂ ਦਾ, ਸਪਰਸ਼ ਸ਼ਬਦ, ਸਪਰਸ਼ ਰਸ ਰੂਪ ਗੰਧ, ਇਹ ਪੰਜਾਂ ਵਿੱਚ ਮਨ ਫਸ ਕੇ ਇਹ ਸੂਖਮ ਨੇ। ਇਹਨਾਂ ਦੇ ਸਥੂਲ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਬਣੇ ਨੇ ਪੰਜਾਂ ਤੱਤਾਂ ਤੋਂ ਸਾਰੇ। ਉਹ ਪੰਜ ਤੱਤ ਬਣੇ ਮਾਇਆ ਤੋਂ, ਮਾਇਆ ਬਣੀ ਪਰਮੇਸ਼ਰ ਤੋਂ। ਮਹਾਰਾਜ ਜੀ ਕਹਿੰਦੇ ਨੇ ਜੇ ਤੁਸੀਂ ਗੁਣ ਗਾਇਨ ਕਰੋਗੇ ਤਾਂ ਜਿਹੜਾ ਅੰਦਰ ਤੁਹਾਡਾ ਮਨ ਹੈ, ਉਹ ਮਨ ਜਦੋਂ ਤ੍ਰਿਪਤ ਹੋ ਗਿਆ, ਮਨ ਜਦੋਂ ਰੱਜ ਜਾਂਦਾ ਹੈ, ਫਿਰ ਉਹ ਅੱਖਾਂ ਬੰਦ ਹੋ ਜਾਂਦੀਆਂ, ਬਸ ਕੰਨ ਵੀ ਸੁਣਨਾ ਛੱਡ ਦਿੰਦੇ ਨੇ, ਕਿਉਂਕਿ ਇਹ ਮਨ ਦੇ ਆਗਿਆਕਾਰੀ ਹੈ ਸਾਰੇ ਇੰਦਰੇ ਆਪਣੇ। ਅਸਲ ਵਿੱਚ ਬਾਣੀ ਅੰਦਰ ਬਖਸ਼ਿਸ਼ ਆਈ ਹੈ ਕਿ ਇੱਕ ਹੈ ਮਾਰੇ ਤਾਂ ਅੱਜ ਜਾਹੇ ਘਣੇ, ਜੇ ਇੱਕ ਮਨ ਨੂੰ ਮਾਰ ਲਵੇ ਤਾਂ ਬਹੁਤੇ ਛੱਡ ਜਾਂਦੇ ਨੇ, ਇੰਦਰੀਆਂ ਸਾਰੀਆਂ ਚੁੱਪ ਕਰਕੇ ਬੈਠ ਜਾਂਦੀਆਂ। ਅੱਖਾਂ ਨੂੰ ਪੁੱਛੋ ਤੁਸੀਂ ਵਾਰ ਵਾਰ ਕਿਉਂ ਦੇਖਦੀਆਂ ਬਾਹਰ ਨੂੰ, ਅੱਖਾਂ ਕਹਿੰਦੀਆਂ ਅਸੀਂ ਥੋੜ੍ਹੀ ਦੇਖਦੇ, ਤਾਂ ਸਾਡਾ ਮਾਲਕ ਸਾਨੂੰ ਕਹਿੰਦਾ ਅੰਦਰੋਂ ਮਨ ਉਹ ਦਿਖਾ ਉਹ ਦਿਖਾ, ਆਪ ਅੰਨਾ ਹੀ ਹੈ।
फिर अखां नाल देखदा, फिर कहिंदा सुना मैनूं होर सुना। मन जिहड़ा है ये इस तरह का जिवें एक महानास्तक बंदा हुंदा, एक वो भी नाल बच्चियां वालियां अवस्थावां मानदियां, इहनूं सोझी नहीं पई, इहनूं शब्द नाल सोझी पैणी, उपदेश करके सोझी पैणी है। मन का कंट्रोल सारे शरीर ते है, जदों मन नूं ना चंगी लगी गल कोई उदों ही उठ के भज जाणा इहने, शरीर नूं भजा के लिजांदा मन, क्योंकि आत्मा ने सिर्फ प्रकाश देना अंदर। मन अते बुद्धि ये दो जने रले होए ने आपस विच, बुद्धि जिहड़ी उह मंद है, सो जिवें दो जने रले होए ने, तो इस तरीके नाल मन भी एक नास्तक ते अवैड़े पुणे च, बुद्धि भी साडी जिहड़ी आ एक जिवें बहुत गलत किस्म दी इस्त्री होवे, ये दोनों जने रल के साडे शरीर दा विकारां दे राहीं सत्यानाश करदे रहिंदे ने अते इंद्रियां दी दुरवरतों करदे रहिंदे ने। इस तरह करन दे नाल साडी जिंदगी खराब होई जा रही, महाराज कहिंदे बेअर्थ होई जा रही। सो ये सारियां चीज़ां नूं समझ के कंट्रोल करना सिखो आत्मा दे राहीं, मन अते बुद्धि नूं गुरबाणी दा उपदेश सुनाओ। बाणी पढ़दिआं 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 जदों आपां किसे बंदे नूं छोटे छोटे स्वादां दी जगह एक वड्डा सारा स्वाद दिखाईए, आनंद दिखाईए, बई इत्थे किथे फिरदे सी, आह तां बड़ा ही आनंद आया बई, बड़ी वड्डी जगह ते लै आए हो। तो इस तरह हुण जिहड़ा पिंड दे विच गलियां चिक्कड़ बुरे हाल, लाइट चली जांदी, पक्खे नहीं हुंदे, पक्खे चलदे ही नहीं, पिंड दी इक जिंदगी ਉਹ ਸਿੱਧਾ ਹੀ ਲਿਆ ਕੇ ਜਦੋਂ ਅਮਰੀਕਾ ਚ ਉਤਾਰਿਆ, ਉਹਨੂੰ ਕੈਨੇਡਾ ਉਤਾਰਿਆ, ਕਹਿੰਦਾ ਵਾਹ ਸਵਰਗ ਹੈ ਸਵਰਗ, ਹੁਣ ਨੀ ਪਿੰਡ ਜਾਣਾ, ਕਹਿੰਦੇ ਬਸ ਉੱਥੇ ਕੀ ਲੈਣਾ, ਨਾ ਉੱਥੇ ਲਾਈਟ ਆਵੇ, ਨਾ ਉੱਥੇ ਠੰਡਾ ਪਾਣੀ, ਇਹਦੇ ਸਹੂਲਤਾਂ ਹੀ ਬੜੀਆਂ ਸਨ। ਤੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਤਾਂ ਅਸੀਂ ਸਰੀਰਕ ਚੀਜ਼ਾਂ, ਪਰ ਆਤਮਕ ਤੌਰ ਤੇ ਤਰੱਕੀ ਕਰਨੀ ਸੀ, ਹੁਣ ਤੈਨੂੰ ਇਸ ਤੋਂ ਉੱਤਰ ਦਿਖਾਈਏ ਵੱਡੀ ਚੀਜ਼ ਹੋਰ, ਉਹ ਹੈ ਆਤਮਕ ਆਨੰਦ। ਸਰੀਰਕ ਸੁੱਖ ਨਾਲੋਂ ਆਤਮਕ ਆਨੰਦ ਵੱਡਾ ਹੁੰਦਾ। ਉਹ ਸਾਰੀਆਂ ਚੀਜ਼ਾਂ ਨੂੰ ਸਤਿਗੁਰੂ ਕਹਿੰਦੇ ਤਾਂ ਮਿਲਣੀਆਂ ਨੇ ਜੇ ਸੁੱਖ ਸਹੂਲਤਾਂ ਦੇਤੀਆਂ ਪਰਮਾਤਮਾ ਨੇ। ਰੱਬ ਨੇ ਬੰਦੇ ਨੂੰ ਸੁੱਖ ਸਹੂਲਤਾਂ ਤਾਂ ਦਿੱਤੀਆਂ ਸੀ, ਕਹਿੰਦਾ ਸੀ ਜੇ ਲਾਈਟ ਆ ਗਈ ਨਾ ਗਰਮੀ ਲੱਗਦੀ, ਹੁਣ ਫਿਰ ਪਾਠ ਕਰੂੰ, ਲਾਈਟ ਆਈ ਤਾਂ ਪਾਠ ਕਰੂੰਗਾ, ਜੇ ਮੈਨੂੰ ਆਹ ਮਿਲ ਜੇ ਫਿਰ ਮੈਂ ਨਾ ਪਾਠ ਕਰਾਂ। ਇੱਥੇ ਹੁਣ ਸਾਡੇ ਕੋਲ ਬਹਿਣ ਨੂੰ ਥਾਂ ਨਹੀਂ, ਖੜ੍ਹਨ ਨੂੰ ਥਾਂ ਨਹੀਂ, ਉਹ ਸਾਰੀਆਂ ਸਹੂਲਤਾਂ ਦੇ ਦਿੱਤੀਆਂ ਹੁਣ। ਪਾਣੀ ਤੱਤਾ ਕਰਨ ਦੀ ਲੋੜ ਨਹੀਂ, ਪਾਣੀ ਗਰਮ ਹੈ ਠੰਡਾ ਹੈ, ਖਾਣ ਪੀਣ ਦੀਆਂ ਸਾਧਨ ਇੰਨੇ ਨੇ ਬਹੁਤ ਜ਼ਿਆਦਾ, ਘਰ ਘਾਟ ਹੈ, ਕਾਰਾਂ ਮੋਟਰਾਂ ਹਨ। ਅੱਛਾ ਮਹਾਰਾਜ ਖੁਸ਼ ਹੋ ਗਏ ਵੀ ਲੈ ਹੁਣ ਸਾਰਾ ਕੁਝ ਦੇਤਾ, ਹੁਣ ਸਿੱਖ ਖਾਨੀ ਕਿੰਨੇ ਪਾਠ ਕਰੂਗਾ, ਹੁਣ ਮੇਰਾ ਬੇਟਾ ਪਤਾ ਨਹੀਂ ਕਿੰਨਾ ਕੁ ਨਿਤਨੇਮ ਕਰੂਗਾ, ਕਿੰਨਾ ਅਭਿਆਸ ਕਰੂਗਾ, ਬੇਟਾ ਤਾਂ ਮੁੱਕਰ ਗਿਆ। ਉਹ ਕਹਿੰਦਾ ਬਸ ਆਹ ਚੀਜ਼ਾਂ ਮਿਲ ਗਈਆਂ, ਹੁਣ ਮੈਨੂੰ ਲੋੜ ਨਹੀਂ ਹੋਰ ਕਿਸੇ ਗੱਲ ਦੀ। ਮਹਾਰਾਜ ਕਹਿੰਦੇ ਜਦ ਇਹਨਾਂ ਚੀਜ਼ਾਂ ਨਾਲ ਭੁੱਖ ਨਹੀਂ ਫੇਰ ਵੀ ਉਤਰਨੀ, ਭੁੱਖ ਤਾਂ ਗੁਣ ਗਾਉਣ ਦੇ ਨਾਲ ਉਤਰਨੀ ਹੈ, ਕਿਉਂਕਿ ਗੁਣਾਂ ਦਾ ਪ੍ਰਭਾਵ ਸਿੱਧਾ ਸਾਡੇ ਮਨ ਤੇ ਪੈਂਦਾ। ਮਨ ਆਤਮਾ ਬੁੱਧੀ ਜਿਨ੍ਹਾਂ ਨੇ ਖੇਡਣਾ ਇਸ ਖੇਡ ਨੂੰ ਖੇਡੋ, ਅੰਦਰਲੀ ਖੇਡ ਹੈ ਆਤਮਕ। ਆਤਮਕ ਤੌਰ ਤੇ ਜਦੋਂ ਬਲਵਾਨ ਹੋ ਗਏ ਬਾਣੀ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਦੇ ਹਾਂ, ਆਪਾਂ ਆਤਮਕ ਤੌਰ ਤੇ ਬਲਵਾਨ ਹੁੰਦੇ ਹਾਂ। ਜਦੋਂ ਆਤਮਾ ਅੰਦਰੋਂ ਜਿਹੜਾ ਹੈ ਰੱਜ ਗਈ, ਜਦੋਂ ਸਾਡਾ ਮਨ ਭਾਵ ਰੱਜ ਗਿਆ, ਜਦੋਂ ਬੁੱਧੀ ਨੂੰ ਵਿਵੇਕ ਮਿਲ ਗਿਆ, ਇਹ ਸਾਡਾ ਮਨ ਅਤੇ ਬੁੱਧੀ ਦੋਵੇਂ ਅਨਪੜ੍ਹ ਹੈ, ਅਨਪੜ੍ਹ ਹੋਣ ਕਰਕੇ ਹੀ ਇਹ ਮਾਰ ਖਾਂਦੇ। ਬੰਦਾ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋ ਜਾਏ ਪਰ ਬੰਦਾ ਆਪਦੇ ਮਨ ਨੂੰ ਨਹੀਂ ਪੜ੍ਹਾ ਸਕਿਆ, ਬੁੱਧੀ ਨੂੰ ਨਹੀਂ ਪੜ੍ਹਾ ਸਕਿਆ, ਬੁੱਧੀ ਉਹਨਾਂ ਦੀ ਮਨ ਦੀ ਰਹਿੰਦੀ। ਮਹਾਰਾਜ ਕਹਿੰਦੇ ਤਾਂਹੀਓ ਸਤਿਗੁਰੂ ਕਹਿੰਦੇ ਪੜ੍ਹਿਆ ਮੂਰਖ ਆਖੀ ਹੈ ਜਿਸ ਲਭ ਲੋਭ ਅਹੰਕਾਰ ਆ। ਇਹ ਜਿਹੜੀ ਵਿੱਦਿਆ ਸੰਸਾਰ ਦੀ ਇਹ ਬਾਹਰ ਬਾਹਰ ਰਹਿ ਜਾਂਦੀ ਹੈ, ਵਿੱਦਿਆ ਦਾ ਮਨ ਨਾਲ ਕੋਈ ਸੰਬੰਧ ਨਹੀਂ ਹੈ। ਬਾਹਰਲੇ ਪਾਸੇ ਤਾਂ ਚਾਨਣ ਹੋ ਜਾਂਦਾ ਸੰਸਾਰ ਦੀ ਪੜ੍ਹਾਈ ਕਰਕੇ, ਬਾਹਰੋਂ ਤਾਂ ਲੋਕ ਕਹਿੰਦੇ ਰੌਸ਼ਨ ਦਿਮਾਗ, ਪਰ ਅੰਦਰ ਹਨੇਰਾ ਹੀ ਛਾਇਆ ਪਿਆ, ਮਨ ਅੰਧਾ ਨੌ ਸੁਜਾਣ। ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜੀ ਸੰਸਾਰ ਦੀ ਬੁੱਧੀ ਹੈ ਇਹ ਸਰੀਰ ਲਈ ਹੈ, ਜਿਹੜੀ ਅਧਿਆਤਮਕ ਵਿੱਦਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਇਹ ਆਤਮਾ ਲਈ ਹੈ। ਸੋ ਆਤਮਾ ਦੇ ਸੁੱਖ ਲਈ ਇਹ ਆਮ ਤੌਰ ਤੇ ਟੈਕਸਲਾ ਟੀਵੀ ਵਾਲਿਆਂ ਨੇ ਜਦੋਂ ਉਹਨਾਂ ਦੀ ਕੈਸਟ ਸ਼ੁਰੂ ਹੁੰਦੀ ਹੈ ਉਹ ਬੜੀ ਵਧੀਆ ਚੀਜ਼ ਕਹਿੰਦੇ ਨੇ, ਕਹਿੰਦੇ
ਉਹਨਾਂ ਦੀਆਂ ਜਿੰਨੀਆਂ ਕੈਸਟਾਂ ਦੇ ਸ਼ੁਰੂ 'ਚ ਆਊਗਾ ਆਤਮਾ ਦੇ ਸੁੱਖ ਲਈ। ਆਤਮਾ ਦੇ ਸੁੱਖ ਲਈ ਕਹਿੰਦੇ ਨੇ ਸਰਬਸਾਂਝੀ ਗੁਰਬਾਣੀ। ਇਹ ਆਤਮਕ ਸੁੱਖ ਜਿਹੜਾ ਆਪਾਂ ਉਹਦੇ ਤੱਕ ਪਹੁੰਚਣਾ ਚਾਹੁੰਦੇ ਹਾਂ ਸਰੀਰ ਦੇ ਰਾਹੀਂ, ਪਰ ਸਤਿਗੁਰੂ ਕਹਿੰਦੇ ਸਰੀਰ ਦੇ ਨਾਲ, ਖਾਣ ਨਾਲ, ਪਹਿਰਨ ਨਾਲ, ਦੇਖਣ ਨਾਲ, ਬੋਲਣ ਨਾਲ ਆਤਮਾ ਦਾ ਸੁੱਖ ਨਹੀਂ ਮਿਲਦਾ ਆਪਾਂ ਨੂੰ। ਆਤਮਕ ਸੁੱਖ ਨਾ ਤਾਂ ਵਿਦਿਆ ਨੇ ਦੇਣਾ, ਨਾ ਪਦਾਰਥਾਂ ਨੇ ਦੇਣਾ, ਨਾ ਪੈਸੇ ਨੇ ਦੇਣਾ, ਨਾ ਘਰ ਨੇ ਦੇਣਾ, ਨਾ ਬੱਚਿਆਂ ਨੇ ਦੇਣਾ, ਨਾ ਕਿਸੇ ਚੀਜ਼ ਨੇ ਆਤਮਕ ਸੁੱਖ ਨਹੀਂ ਦੇਣਾ। ਆਤਮਕ ਸੁੱਖ ਮਿਲਣਾ ਹੀ ਬਾਣੀ ਨਾਲ ਹੈ ਬਸ। ਜਦ ਤੱਕ ਆਤਮਕ ਸੁੱਖ ਨਹੀਂ, ਉਦੋਂ ਤੱਕ ਬਾਹਰਲੇ ਸੁੱਖ ਵੀ ਕੰਮ ਨਹੀਂ ਦਿੰਦੇ। ਜਦੋਂ ਆਤਮਾ ਨੂੰ ਸੁੱਖ ਹੋ ਗਿਆ, ਮਨ ਸੁਖੀ ਹੋ ਗਿਆ, ਉਦੋਂ ਬਾਹਰਲੇ ਸੁੱਖ ਵੀ ਚੰਗੇ ਲੱਗਦੇ ਨੇ। ਨਹੀਂ ਤਾਂ ਗਦੈਲਿਆਂ ਗੱਦਿਆਂ 'ਤੇ ਬੈਠਾ ਹੀ ਤੜਫੀ ਜਾਂਦਾ, ਕਹਿੰਦਾ ਰਾਤ ਇੰਨੀ ਟੈਨਸ਼ਨ ਹੋਈ। ਚੰਗਾ ਭਲਾ 'ਚ ਭਾਵੇਂ ਰਾਜਾ ਵੀ ਹੋਵੇ ਨਾ, ਤਾਂ ਵੀ ਉੱਠ ਕੇ ਤੁਰਿਆ ਫਿਰਦਾ ਰਾਤ ਨੂੰ ਬੇਚੈਨ, ਇੰਨੀ ਟੈਨਸ਼ਨ। ਕਿਉਂ? ਸਰੀਰਕ ਸੁੱਖ ਤਾਂ ਹੈ ਪਰ ਆਤਮਾ ਸੁਖੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਸੋ ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਛਾਤੀ ਸੀਤਲ ਮਨ ਸੁਖੀ, ਸੰਤ ਗੋਬਿੰਦ ਗੁਣ ਗਾਏ, ਐਸੀ ਕਿਰਪਾ ਕਰੋ ਪ੍ਰਭ ਨਾਨਕ ਦਾਸ ਦਸਾਏ। ਆਤਮਕ ਸੁੱਖ ਪ੍ਰਾਪਤ ਕਰਨ ਦੀ ਹੁਣ ਤੋਂ ਮਨ ਬਣਾਓ ਵੀ ਮੈਂ ਆਤਮਕ ਸੁੱਖ ਪ੍ਰਾਪਤ ਕਰਨਾ ਹੈ। ਮੈਂ ਸਰੀਰਕ ਸੁੱਖ ਕੀ ਕਰਨੇ ਨੇ ਜੇ ਅੰਦਰੋਂ ਮਨ ਨਾ ਠੰਡਾ ਹੋਇਆ, ਜੇ ਆਤਮਾ ਨਾ ਠੰਡੀ ਹੋਈ, ਜੇ ਮਨ ਨੂੰ ਸ਼ਾਂਤੀ ਨਾ ਆਈ, ਫਿਰ ਸਰੀਰਕ ਸੁੱਖ ਅਸੀਂ ਕੀ ਕਰਨੇ ਹੈ? ਉਹਨਾਂ ਚੀਜ਼ਾਂ ਬਾਰੇ ਅੱਜ ਗੁਰੂ ਸਾਹਿਬ ਨੇ ਆਪਾਂ, ਗੁਰੂ ਅੰਗਦ ਦੇਵ ਜੀ ਨੇ ਸਾਰੀ ਸਿੱਖਿਆ ਬਖਸ਼ੀ ਆਪਾਂ ਨੂੰ। ਸਤਿਗੁਰੂ ਆਪ ਹੀ ਸਿੱਖਿਆ ਦੇਣ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਜਿਹੜਾ ਸਰੀਰ ਹੈ, ਇਹ ਬੁੱਧੀ ਹੈ, ਇਹ ਤੁੱਛ ਜਿਹਾ, ਇਹਨੂੰ ਸਮਝ ਤਾਂ ਲੱਗਣੀ ਨਹੀਂ ਕਿਸੇ ਗੱਲ ਦੀ। ਫਿਰ ਆਪ ਹੀ ਸੰਗਤ ਨੂੰ ਸਿੱਖਿਆ ਦੇਈਏ ਵੀ ਇਸ ਕਰਕੇ ਮਹਾਰਾਜ ਆਪ ਹੀ ਕਿਰਪਾ ਕਰ ਰਹੇ ਨੇ। ਪੌੜੀ ਪਹਿਲੇ ਪਾਤਸ਼ਾਹ ਦੀਆਂ ਪੌੜੀਆਂ ਸਾਰੀਆਂ, ਵਿਣ ਸੱਚੇ ਸਭ ਕੂੜ, ਕੂੜ ਕਮਾਈ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ ਸੱਚ ਨਾਮ ਜਪੇ ਤੋਂ ਬਿਨਾਂ ਸਭ ਝੂਠੇ ਹੀ ਝੂਠਾ ਹੈ ਸਭ ਕੁਛ, ਅਤੇ ਲੋਕ ਝੂਠ ਨੂੰ ਹੀ ਕਮਾਈ ਜਾਂਦੇ ਨੇ, ਝੂਠ ਦੀ ਕਮਾਈ ਹੀ ਕਰੀ ਜਾਂਦੇ ਨੇ। ਇਹ ਕੋਈ ਜ਼ਿਆਦਾ ਵੱਡੀ ਚੀਜ਼ ਨਹੀਂ ਸਤਿਗੁਰੂ ਕਹਿੰਦੇ ਨੇ, ਕਿਉਂਕਿ ਜਿਹੜਾ ਆਪਾਂ ਕਮਾਉਂਦੇ ਹਾਂ ਇਹ ਕੋਈ ਇੰਨੀ ਵੱਡੀ ਗੱਲ ਨਹੀਂ। ਜਿਵੇਂ ਨਿਆਣਾ ਸਕੂਲ ਜਾਵੇ, ਸਕੂਲ ਵਿੱਚ ਉਹ ਰੋਟੀ ਨਾਲ ਲੈ ਜਾਂਦੇ ਆ, ਆਮ ਆਪਣੀ ਗੱਲ ਕਰਦੇ ਹਾਂ, ਸਕੂਲ ਜਾ ਕੇ ਰੋਟੀ ਖਾਇਆ, ਵਧੀਆ ਕਲਾਸ ਦੀ ਵਰਦੀ ਪਾ ਲਈ ਸਕੂਲ ਦੀ, ਫਿਰ ਬਾਹਰ ਵੀ ਕੁਛ ਖਾ ਲਿਆ, ਫਿਰ ਹੋਰ ਵੀ ਖਾ ਲਿਆ, ਅਤੇ ਕਿਤਾਬਾਂ ਚੱਕੀਆਂ ਉਵੇਂ ਚੁੱਕ ਕੇ ਘਰ ਮੋੜ ਲਿਆ। ਇਸੇ ਤਰ੍ਹਾਂ ਸੰਸਾਰ ਅੰਦਰ ਬੰਦਾ ਪੈਸਾ ਕਮਾ ਲਿਆ, ਗਰੋਸਰੀ ਲਿਆਂਦੀ, ਜਾ ਕੇ ਖੁੱਲ੍ਹੀ ਸਾਰੀ ਘਰ ਭਰ ਲਿਆ, ਇੱਥੇ ਗੱਲ ਮੁੱਕ ਗਈ ਕਿਤੇ? ਇਹ ਤਾਂ ਸਰੀਰ ਵਾਸਤੇ ਲਿਆਂਦਾ, ਆਤਮਾ ਲਈ ਕੀ ਕੀਤਾ? ਆਤਮਾ ਨੂੰ ਟਾਈਮ ਹੀ ਨਹੀਂ ਦਿੰਦੇ। ਕਹਿੰਦੇ ਬਿਜ਼ੀ ਬਿਜ਼ੀ ਬਹੁਤ ਜ਼ਿਆਦਾ ਹੈ ਜੀ, ਸਾਡੇ ਕੋਲ ਟਾਈਮ ਨਹੀਂ। ਉਹ ਸਰੀਰ ਲਈ ਤਾਂ ਤੁਸੀਂ 24 ਘੰਟੇ ਹੀ ਦੇ ਜਾ ਰਹੇ ਹੋ। ਜਿਹੜਾ ਸੌਣਾ ਇਹ ਵੀ ਸਰੀਰ ਦਾ ਕੰਮ ਹੈ, ਜਿਹੜਾ ਖਾਣਾ ਇਹ ਵੀ ਸਰੀਰ ਦਾ ਕੰਮ ਹੈ, ਜਿਹੜਾ ਗੱਲਾਂ ਇਹ ਵੀ ਸਰੀਰ ਦਾ ਕੰਮ ਹੈ, ਜਿਹੜਾ ਦੇਖਣਾ ਇਹ ਵੀ ਸਰੀਰ ਦਾ ਕੰਮ ਹੈ, ਇਹ ਸੁਣਨਾ ਵੀ ਸਰੀਰ ਦਾ ਕੰਮ ਹੈ। ਆਤਮਾ ਲਈ ਕੀ ਕੀਤਾ ਆਪਾਂ ਨੇ? ਆਤਮਾ ਲਈ ਤਾਂ ਕੁਛ ਵੀ ਨਹੀਂ ਕੀਤਾ। ਸਤਿਗੁਰੂ ਕਹਿੰਦੇ ਵਿਣ ਸੱਚੇ ਸਭ ਕੂੜ, ਕੂੜ ਕਮਾਈ ਹੈ, ਵਿਣ ਸੱਚੇ ਕੂੜਿਆਰ ਬੰਨ ਚਲਾਈ ਹੈ। ਸੱਚ ਨਾਮ ਤੋਂ ਬਿਨਾਂ ਜਿਹੜਾ ਕੂੜਿਆਰ ਆ, ਝੂਠਿਆਂ ਨੂੰ ਬੰਨ ਕੇ ਪ੍ਰਲੋਕ ਦੇ ਰਸਤੇ ਤੋਰੀਦਾ ਹੈ। ਇਹ ਤਿੰਨਾਂ ਲੋਕਾਂ ਦਾ ਜਿਹੜਾ ਮਾਲਕ ਹੈ ਨਾ ਆਪ ਪਰਮੇਸ਼ਰ, ਰੱਬ ਕਹਿੰਦਾ ਹੈ ਵਿਣ ਸੱਚੇ ਕੂੜਿਆਰ ਬੰਨ ਚਲਾਈ ਹੈ। ਕਹਿੰਦੇ ਕਾਨੂੰਨ ਹੈ ਸਾਡਾ ਭਾਈ ਦੁਨੀਆਂ ਦਾ, ਅਸੀਂ ਦੁਨੀਆਂ ਬਣਾਈ ਹੈ ਨਾ, ਰੱਬ ਕਹਿੰਦਾ ਕਿ ਸੱਚੇ ਨਾਮ ਜਪੇ ਤੋਂ ਬਿਨਾਂ ਝੂਠਿਆਂ ਬੰਦਿਆਂ ਨੂੰ ਬੰਨ ਕੇ ਜਮਦੂਤਾਂ ਦੇ ਰਾਹੀਂ ਅਸੀਂ ਪਰਲੋਕ ਨੂੰ ਲੈ ਕੇ ਬੰਨ ਕੇ ਲੈ ਕੇ ਜਾਂਦੇ, ਕਿਉਂਕਿ ਬੰਨ ਕੇ ਲੈ ਕੇ ਜਾਈ ਤਾਂ ਚੋਰਾਂ ਨੂੰ, ਠੱਗਾਂ ਨੂੰ, ਡਾਕੂਆਂ ਨੂੰ, ਅਤੇ ਗੁਰਮੁਖਾਂ ਨੂੰ ਤਾਂ ਸਤਿਕਾਰ ਨਾਲ ਲੈ ਕੇ ਜਾਂਦੇ ਨੇ। ਵਿਣ ਸੱਚੇ ਤਨ ਸ਼ਾਰ ਸ਼ਾਰ ਰਲਾਈ ਹੈ, ਸੱਚ ਨਾਮ ਜਪੇ ਤੋਂ ਬਿਨਾਂ ਸ਼ਾਰ ਭਾਵ ਪੰਜ ਤੱਤਾਂ ਦਾ ਰਚਿਆ ਹੋਇਆ ਸਰੀਰ ਛਾਰ ਹੁੰਦੀ, ਖੇਹ ਦੇ ਵਿੱਚ ਰਲਾ ਦੇਈਦਾ। ਵਿਣ ਸੱਚੇ ਸਭ ਭੁੱਖ ਜੇ ਕਹਿਜੈ ਖਾਈ ਹੈ, ਸੱਚ ਨਾਮ ਜਪੇ ਤੋਂ ਬਿਨਾਂ ਜਿਹੜਾ ਪਹਿਨਣਾ, ਸੱਚੇ ਨਾਮ ਜਪੇ ਤੋਂ ਬਿਨਾਂ ਜਿਹੜਾ ਖਾਣਾ, ਇਹ ਸਭ ਭੁੱਖ ਵਾਂਗੂ ਹੀ ਦੁੱਖਦਾਈ ਹੈ। ਭੁੱਖ ਕਿਹੜਾ ਸੁੱਖ ਦਿੰਦੀ ਹੈ ਆਪਾਂ ਨੂੰ? ਸਤਿਗੁਰੂ ਕਹਿੰਦੇ ਭੁੱਖ ਤਾਂ ਦੁੱਖ ਹੀ ਦਿੰਦੀ ਹੈ ਨਾ। ਇਸ ਕਰਕੇ ਸਾਰਾ ਜਿਹੜਾ ਖਾਣਾ ਪੀਣਾ ਪਹਿਰਨਾ, ਫਿਰ ਕਿਤੇ ਰੱਜ ਜਾਂਦਾ ਸਰੀਰ ਕੱਪੜਿਆਂ ਨਾਲ, ਇਹ ਸਰੀਰ ਕਿਤੇ ਰੱਜ ਜਾਣ, ਹੋਰ ਕੱਪੜੇ ਹੋਰ ਕੱਪੜੇ, ਰੋਟੀਆਂ ਖਾ ਜਾਂਦਾ ਇੰਨੀਆਂ। ਭਗਤ ਪੂਰਨ ਸਿੰਘ ਜੀ ਨੇ ਲਿਖਿਆ ਆਪਣੀ ਜ਼ਿੰਦਗੀ 'ਚ ਇੱਕ ਬੰਦਾ ਇੱਕ ਟਰੱਕ ਕਣਕ ਦਾ ਖਾਂਦਾ,
एक ट्रक दालां दा एक चौलां दा तो बहुत हजारां गेलन पानी दे पी जांदा इंसान। मरदा मरदा भी कहिंदा कोई मिठी चीज खवाओ कोई आ खवाओ, हले तेरी आदत गई नहीं। 90 साल खांदा रहा तू, 100 साल खांदा रहा, महाराज सच्चे पातशाह कहने लख वरा भी खाई जावे ना, ये जीव जी रजदी हुई नहीं इहदी, ना अंदरों मन रजे। सतगुरु कहिंदे ने सच्चे नाम जपे तो बिना जिहड़ा पहिना खाणा ये सब भुख वांगू दुखदाई, क्योंकि असल विच नाम तो बिना जिहड़ा अंदर तृप्ति नहीं आ सकती। भुखिया भुख ना उतरी जे बन्ना पुरियां पार, अंदर भुख उतारन लई सानू नाम दा उपदेश नाम दा जपना करना पैना। मूल मंत्र बहुत घट दसा तां 5 माला मूल मंत्र दियां रोज बहुत घट, तुहाडे बिजी समय नूं देखदिआं होइआं 5 बाणियां रह रास कीर्तन सोहला वाहिगुरू मंत्र दा अभ्यास रजाउंदा। वाहिगुरू मंत्र दी खुराक बनाओ, मैं रोज रोटी जिन्ना टाइम लाउणा, रोटी खाण वेले टाइम नोट करियो तां किन्ना टाइम लग्गिआ रोटी खाण नूं, 20 मिंट रोटी खाण नूं लग जांदे, कई वार अद्धा घंटा भी लग जांदा। फिर आत्मा नूं तां खुराक दित्ती नहीं, शरीर लई अद्धा घंटा रोटी सवेरे दुपहरे शाम 1.5 घंटा 2 घंटे रोटी ते 10-15 मिंट चाह दा कप कीता जांदा, ते फिर होर भी कुछ खाधा दिहाड़ी च 6 घंटे तां खाण ते लग गया अपने दिहाड़ी दे। शरीर लई 6 घंटे है, आत्मा लई 1 मिंट भी नहीं निकलिया। आत्मा नूं किसी ने नाम जपाया ही नहीं, आत्मा अंदरों खुराक मंगदी मेरी खुराक तां दे दो भाई, नाम तां जपा दो मैनूं। ਉਹ ਜਦ ਅੱਧਾ ਘੰਟਾ ਬਹਿ ਕੇ ਨਾਮ ਜਪਿਆ, ਸਤਿਗੁਰੂ ਕਹਿੰਦੇ 24 ਘੰਟਿਆਂ ਸਿਰਫ ਅੱਧਾ ਘੰਟਾ ਵਾਹਿਗੁਰੂ ਮੰਤਰ ਕਰ ਲਓ, ਘੱਟੋ ਘੱਟ ਤੁਹਾਨੂੰ ਖੁਰਾਕ ਤਾਂ ਮਿਲਣ ਲੱਗ ਜੇ ਅੰਦਰ। ਮੂਲ ਮੰਤਰ ਦਾ ਅਭਿਆਸ ਅੱਧਾ ਘੰਟਾ ਇਹ ਉਹਦੀ ਖੁਰਾਕ ਹੈ। ਨਿਤਨੇਮ ਸੁਖਮਨੀ ਸਾਹਿਬ ਦਾ ਆਸਾ ਦੀ ਵਾਰ ਦਾ ਪਾਠ, ਹੋਰ ਬਾਣੀਆਂ ਕੀਰਤਨ ਦੀ ਖੁਰਾਕ ਦਿਓ ਆਤਮਾ ਨੂੰ। ਤਾਂਹੀਓ ਜਦੋਂ ਪਰਲੋਕ ਵਿੱਚ ਇਨਸਾਨ ਜਾਂਦਾ, ਜਿਵੇਂ ਸਿੰਘਾਪੁਰ ਤੋਂ ਕੋਈ ਸਿੰਘ ਸਰੀਰ ਛੱਡ ਕੇ ਸਮਾਧੀ ਲਾ ਕੇ ਉੱਤੇ ਚਲੇ ਗਿਆ ਸੱਚਖੰਡ, ਹੁਣ ਹੈਗਾ ਉਹ ਮੈਨੂੰ ਕਹਿੰਦਾ ਮੈਂ ਉੱਥੇ ਜਾ ਕੇ ਨਾ ਮੈਨੂੰ ਭੁੱਖ ਲੱਗੀ, 17 ਤੱਤਾਂ ਦੀ ਦੇਹੀ ਜਿਹੜੀ ਜਾਂਦੀ ਹੈ, ਕਹਿੰਦਾ ਮੈਂ ਉੱਥੇ ਇੱਕ ਬੰਦੇ ਨੂੰ ਪੁੱਛਿਆ ਭਾਈ ਸਾਹਿਬ ਇੱਥੇ ਲੰਗਰ ਕਿੱਥੇ ਆ ਭੁੱਖ ਲੱਗੀ, ਉਹ ਬੰਦਾ ਹੱਸ ਪਿਆ, ਉਹ ਕਹਿੰਦਾ ਇੱਥੇ ਲੰਗਰ ਨਹੀਂ ਹੁੰਦਾ ਭਾਈ ਸਾਹਿਬ, ਇਹ ਸਰੀਰ ਤਾਂ ਤੁਹਾਡਾ ਉੱਥੇ ਆ, ਕਹਿੰਦੇ ਹਾਂ ਸਰੀਰ ਨੇ, ਇਹ ਜਿਹੜੀ ਅੰਦਰ ਤੁਹਾਡੀ ਭੁੱਖ ਹੈ ਇਹ ਆਤਮਕ ਭੁੱਖ, ਇੱਥੇ ਬਹਿ ਜਾਓ ਤੇ ਕੀਰਤਨ ਸੁਣ ਲਓ, ਤੇ ਕੀਰਤਨ ਨਾਲ ਹੀ ਰੱਜ ਜਾਣਾ ਤੁਸੀਂ, ਕਿਉਂਕਿ ਆਤਮਾ ਨੂੰ ਕੀਰਤਨ ਚਾਹੀਦਾ, ਆਤਮਾ ਨੂੰ ਕਥਾ ਚਾਹੀਦੀ, ਆਤਮਾ ਨੂੰ ਸਿਮਰਨ ਚਾਹੀਦਾ, ਆਤਮਾ ਨੂੰ ਬਾਣੀ ਚਾਹੀਦੀ, ਸਰੀਰ ਨੂੰ ਸੇਵਾ ਚਾਹੀਦੀ ਹੈ। ਸਰੀਰ ਸੇਵਾ ਨਾਲ ਸਫਲ ਹੈ, ਆਤਮਾ ਸਾਡੀ ਗੁਰਬਾਣੀ ਨਾਲ ਸਫਲੀ ਹੈ। ਧੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤਾਂਹੀਓ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ। ਇਸ ਕਰਕੇ ਅੱਜ ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ ਖਾ ਪਹਿਣ ਲਓ ਜਿੰਨਾ ਮਰਜ਼ੀ, ਪਰ ਨਾਮ ਬਿਨਾਂ ਤੁਹਾਡੀ ਭੁੱਖ ਨਹੀਂ ਉਤਰਨੀ। ਵਿਣ ਸੱਚੇ ਦਰਬਾਰ ਕੂੜ ਨਾ ਪਾਈ ਹੈ, ਸੱਚ ਨਾਮ ਜਪੇ ਤੋਂ ਬਿਨਾਂ ਕੂੜੇ ਪੁਰਸ਼ ਕਦੇ ਸਤਸੰਗਤ ਜਾਂ ਸਰੂਪ ਰੂਪੀ ਦਰਬਾਰ ਨੂੰ ਨਹੀਂ ਪ੍ਰਾਪਤ ਕਰ ਸਕਦੇ। ਉਹ ਸਰੂਪ ਨੂੰ ਪਾਉਂਦੇ ਕੋਸ਼ਿਸ਼ ਕਰਦੇ ਨੇ ਜਾਂ ਸਤਸੰਗਤ ਵਿੱਚ ਆਉਣ ਦਾ ਯਤਨ ਕਰਦੇ ਨੇ, ਪਹਿਲਾਂ ਬੇਨਤੀ ਕਰਨੀ ਪੈਂਦੀ ਆ, ਬਾਣੀ ਪੜ੍ਹਨੀ ਪੈਂਦੀ, ਅਰਦਾਸ ਕਰਨੀ ਪੈਂਦੀ ਕਿ ਮੈਨੂੰ ਸਤਸੰਗਤ ਬਖਸ਼ ਦਿਓ ਮਹਾਰਾਜ। ਕੂੜਾ ਲਾਲਚ ਲੱਗ ਮਹਿਲ ਖੁਆਈ ਹੈ, ਉਹ ਕੂੜੇ ਜਿਹੜੇ ਝੂਠੇ ਪਦਾਰਥਾਂ ਦੇ ਲਾਲਚ ਲੱਗ ਕੇ ਨਾ ਮਹਿਲ ਖੁਆਈ ਹੈ, ਤਾਂ ਭਾਵ ਨਾ ਸਰੂਪ ਵੱਲੋਂ ਖਵਾਏ ਭੁੱਲ ਗਏ। ਅਸਲ ਸਾਡਾ ਮਹਿਲ, ਲੋਕੀ ਕਹਿੰਦੇ ਮੇਰਾ ਘਰ ਮਹਿਲ ਵਰਗਾ ਹੈ, ਇਹ ਤਾਂ ਛੱਡ ਜਾਣਾ, ਇਹ ਕਾਹਦਾ ਮਹਿਲ ਹੈ। ਮਹਿਲ ਆਪਣੇ ਅੰਦਰ ਹੈ, ਮਹਿਲ ਦਾ ਨਾਮ ਹੈ ਸਰੂਪ। ਅਸਲ ਮਹਿਲ ਆਪਣੇ ਅੰਦਰ ਹੈ, ਇਸ ਮਹਿਲ ਦੇ ਰਾਹੀਂ ਆਪਾਂ ਸੱਚਖੰਡ ਰੂਪ ਮਹਿਲ ਵਿੱਚ ਜਾਣਾ ਹੈ। ਤਾਂ ਆਪਾਂ ਮਹਿਲਾਂ ਵਾਲੇ ਰਾਜੇ, ਪਰ ਆਪਾਂ ਉਦੀ ਕੰਗਾਲ ਹੋਏ ਫਿਰਦੇ ਹਾਂ। ਜੇ ਆਪਾਂ ਨੂੰ ਅੰਦਰਲਾ ਮਹਿਲ ਮਿਲ ਜੇ, ਅੰਦਰਲਾ ਸਰੂਪ ਮਿਲ ਜੇ ਨਾ, ਸਾਰੀ ਤਾਕਤ ਉਹਦੇ ਵਿੱਚ, ਉਸ ਸਰੂਪ ਤੱਕ ਆਪਾਂ ਗੁਰੂ ਸਾਹਿਬ ਕਹਿੰਦੇ ਜਾਣਾ, ਪਰ ਝੂਠ ਕਰਕੇ ਨਹੀਂ ਜਾ ਸਕਦੇ, ਉੱਥੇ ਨਾਮ ਨਾਲ ਜਾ ਸਕਦੇ ਹਾਂ। ਸਭ ਜੱਗ ਠੱਗਿਓ ਠੱਗ ਆਈ ਹੈ ਜਾਈ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਠੱਗਾਂ ਦਾ ਠੱਗਿਆ ਹੋਇਆ ਸਾਰਾ ਜੱਗ ਆਉਂਦਾ ਜਾਂਦਾ ਆਉਂਦਾ ਜਾਂਦਾ ਜੰਮਦਾ, ਕਿਉਂਕਿ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਆਨੰਦ ਮਨ ਲੈਂਦਾ ਸਰੀਰ ਦੇ ਰਾਹੀਂ। ਮਨ ਰਜਦਾ ਹੀ ਨਹੀਂ, ਬੁੱਧੀ ਰਜਦੀ ਨਹੀਂ, ਆਤਮਾ ਨੂੰ ਤ੍ਰਿਪਤੀ ਚਾਹੀਦੀ ਸੋ ਕੀਤੀ ਹੋਈ ਨਹੀਂ ਇਹਦੀ।
तन मैं तृष्णा अग शब्द बुझाई है। शरीर विच जिहड़ी तृष्णा की अग है ना गुरां दे शब्द राही बुझनी है, बस गुरां दे उपदेश राही बुझनी है। शब्द कीर्तन देखो आपां हमेशा अक्खर बोले शब्द कीर्तन, शब्द की कथा और शब्द का पाठ। शब्द अकाल पुरख की बाणी, परमेश्वर दिता बन्ना दुख रोग का डेरा धन्ना, आनंद करह नर नारी हर हर प्रभ कृपा धारी, संत हो सुख हो आ सब थाई, पार ब्रह्म पूर्ण परमेश्वर रव रहे आ सब ने जाई, तुरकी बाणी आई तिन सगली चिंत मिटाई। वो जिहड़ी है ना दयाल पुरख मेहरबाना हर नानक सच बखाना, महाराज सच्चे पातशाह कहिंदे मैं सच कहिंदा कि ये बाणी दे नाल थानू ऐदों उत्ते की स्पष्ट उपदेश होना कि तन मैं तृष्णा अग शब्द बुझाई है। ये शब्द दे नाल बुझा लो जिहड़ी अग लगी हुई अंदर तृष्णा दी, विकारां दी और इस तरह धोखे देण दी। बहुत गलत काम हो रहे संसार दे अंदर, पूरी दुनिया ही गलत पासे नूं जा रही, और जे पुछो कहिंदे ठीक जा रहे हैं। अन्ने बंदे नूं पुछो तू ठीक जा रहा, कहिंदा हां। अगे समुंदर डिग पेंगा विच, कहिंदा तैनूं बड़ा पता। जब समुंदर च डिग पैंदा डिगदा होया कहिंदा भाई तो ठीक कहिंदा सी, हुण तां जा भाई समुंदर च डुब। हुण तां इस करके शास्त्र वेद जिन्हें सिमरत वेद पुराण पुकारन पोथियां नाम बिना सब कूड गाली होचनी। ये कौन कहिंदा? यह गुरु ग्रंथ साहिब कहिंदे ने। गुरु ग्रंथ साहिब कहिंदे ने कि सिमरत वेद पुराण पुकारन पोथियां नाम बिना सब कूड गाली होचियां। महाराज कहिंदे मेरे ते यकीन नहीं आउंदा तां सिमरत शास्त्र वेदां नूं जाके पुछ लो। सलोक महला पहला, धन गुरु नानक देव जी वीवां सलोक बख्शिश करदे ने। नानक गुर संतोख रुख, धर्म फुल फल ज्ञान, रस रसिया हरिया सदा, पक्कै कर्म ध्यान। नानक गुर संतोख रुख, सतगुरु कहिंदे ने गुरु नानक देव जी गुरु साहिब जी संतोखमई ब्रिक्ष हन। इक वड्डा सारा दरख्त गुरु ग्रंथ साहिब जी महाराज सच्चे पातशाह संतोखमई ब्रिक्ष। ना कुछ इन्हां नूं इच्छा खाण दी, ना पहरन दी, ना कोई होर। धन गुरु नानक देव जी नूं भाई मरदाना ने कहण तुसी महाराज की इह जिहा छकिया होया, तुहानूं भुख ही नहीं लगदी? मैनूं भुख लगी आउंदी है। सतगुरु कहिंदे मरदानिया नाम दा आसरा है, नाम दा आधार है सानूं। फिर वह जिहड़ा सतगुरु रूपी संतोखमई बहुत वड्डा दरख्त है ना, उस ब्रिक्ष दे नाल धर्म रूपी फुल लगदा अते ज्ञान रूपी फिर फल लगे हुए ने। धर्म रूपी फुल ते ज्ञान रूपी फल लगे हुए ने। रस रसिया हरिया सदा, पक्कै कर्म ध्यान। वो ज्ञान रूपी फल आत्म रस नाल रसिया होया अते शुभ गुणा करके सदा ही हरिया भरिया है। ध्यान रूपी कर्म करन नाल वो ज्ञान रूपी फल पकदा है। ध्यान रूपी कर्म करना आपां ने, धुन मैं ध्यान ध्यान मैं जानिया, ध्यान धरो ते को मन में जेह को अमितोज सब है जग छायो। महाराज जी कहने ध्यान करो, ध्यान करो परमात्मा दा। महाराज ये फल प्राप्त किवें हुंदा? कहने गुरां दे चरणां दा ध्यान करने रूप कर्म करने नाल ये फल पक्का तो पाप प्राप्त हुंदा, फल पक जांदा। जे ध्यान गुरु दे चरणां वल होवे, परमात्मा नाल जुड़िया होवे, गुरु साहब दा आग्याकारी बने, इन्ना वड्डा पातशाह ते इन्ना लोकां दा मालक, उहदी आग्या विच आपां चल के राजी नहीं। ते जिथे काम कुम करदे होईए कहने मेरा बॉस नाराज हो जाएगा, मेरे बॉस ने ऐ कहता, बॉस बड़ा वड्डा आ गया तेरा। ते जिहड़ा गुरु ग्रंथ साहिब तिन्ना लोकां दा मालक है ये गुरु नानक साहब ने, उहनां नूं छोटा समझी जांदे। होर थावां दे उत्ते फलाना मैं रुस जाएगा, वह जे रुस जाएगा फिर की हो जाएगा? रोजी रोटी बंद कर देगा कोई साडी? महाराज जी कहने तुसी गुरु का ध्यान करो जे करना, इहदे नाल ध्यान करन नाल गुरां दे चरणां दा ध्यान करन दे नाल फिर की वह कर्म करन नाल इह फल पक जांदा है। ध्यान धर के फिर वाहिगुरु कहना, पात के साध खांदा लह, दाना कै सिरदान।
ਉਹ ਬੰਦਾ ਪਤੀ ਪਰਮਾਤਮਾ ਦੇ ਸਵਾਦ ਨੂੰ ਖਾ ਲੈਂਦਾ ਹੈ ਜੋ ਦਾਨਾਂ ਵਿੱਚੋਂ ਸਿਰ ਦਾਨ ਦਿੰਦਾ ਹੈ। ਦਾਨਾਂ ਕਹਿ ਸਿਰਦਾਨ ਗਿਆਨ ਰੂਪੀ ਫਲ ਦੁਆਰਾ ਜੋ ਪਤੀ ਪਰਮਾਤਮਾ ਦੇ ਸਾਧ ਖਾਂਦਾ ਤੋਂ ਭਾਵ ਆਨੰਦ ਨੂੰ ਖਾਂਦਾ ਪ੍ਰਾਪਤ ਕਰਦਾ ਹੈ ਉਹ ਜਿਹੜਾ ਬੰਦਾ ਹੈ ਨਾ ਦਾਨੀਆਂ ਵਿੱਚੋਂ ਸਿਰਦਾਨ ਸ਼੍ਰੋਮਣੀ ਦਾਨੀ ਜੋ ਪਰਮੇਸ਼ੁਰ ਆ ਉਹਨੂੰ ਪ੍ਰਾਪਤ ਕਰ ਲੈਂਦਾ। ਦਾਨਾਂ ਕਹਿ ਸਿਰਦਾਨ ਪੱਤ ਕੇ ਸਾਧ ਖਾਂਦਾ ਲਹਿ ਇਸ ਤਰ੍ਹਾਂ ਜਿਹੜਾ ਉਸ ਸਵਾਦ ਨੂੰ ਪ੍ਰਾਪਤ ਕਰਦਾ ਉਹ ਸਾਰਿਆਂ ਨਾਲੋਂ ਸ਼੍ਰੋਮਣੀ ਦਾਨ ਦਿੱਤਾ ਰੱਬ ਨੇ ਨਾਮ ਦਾ ਉਹ ਫਿਰ ਨਾਮ ਦਾ ਦਾਨ ਲੈ ਕੇ ਪਰਮਾਤਮਾ ਤੋਂ ਅੱਗੇ ਵੰਡਦਾ ਹੈ। ਫਿਰ ਸਤਿਗੁਰੂ ਮਹਾਰਾਜ ਹੁਣ ਸਪਸ਼ਟ ਕਰਦੇ ਦੁਬਾਰਾ ਪਹਿਲੇ ਪਾਤਸ਼ਾਹ ਮਹੱਲਾ ਪਹਿਲਾ ਸੋਹਣੇ ਕਾ ਬਿਰਖ ਪਤ ਪਰਵਾਲਾ ਫੁੱਲ ਜਵੇ ਹਰ ਲਾਲ। ਗੁਰੂ ਸਾਹਿਬ ਜੀ ਇੱਕ ਸ਼ੁੱਧਤਾ ਰੂਪੀ ਸੋਨੇ ਦਾ ਬ੍ਰਿਕਸ਼ ਨੇ ਹੁਣ ਦੂਸਰਾ ਬ੍ਰਿਕਸ਼ ਬਣਾਇਆ ਸਤਿਗੁਰੂ ਨੂੰ ਉਸ ਅਲੰਕਾਰ ਵਿੱਚ ਪਹਿਲਾਂ ਸੰਤੋਖ ਦਾ ਬ੍ਰਿਕਸ਼ ਬਣਾਇਆ ਗੁਰੂ ਸਾਹਿਬ ਨੂੰ ਹੁਣ ਸੋਨੇ ਦਾ ਬ੍ਰਿਕਸ਼ ਬਣਾਇਆ। ਕਹਿੰਦੇ ਪਤ ਪਰਵਾਲਾ ਇਹ ਪ੍ਰਤਿਸ਼ਠਾ ਰੂਪੀ ਪੱਤੇ ਬਣਾਏ ਨੇ ਫਿਰ ਪਰਵਾਲਾ ਤੋਂ ਭਾਵ ਪੱਤੇ ਤੇ ਪਤ ਦੇ ਪੱਤੇ ਜਿਹੜੇ ਪ੍ਰਤਿਸ਼ਠਾ ਰੂਪੀ ਪੱਤੇ ਜਿਹੜਾ ਸਾਡੀ ਪ੍ਰਤਿਸ਼ਠਾ ਹੋਣੀ ਹੈ ਗੁਰੂ ਦੇ ਉੱਤੇ ਔਰ ਭਰੋਸਾ ਹੋਣਾ ਅਤੇ ਬਾਲਾ ਹੁੰਦਾ ਦੁੱਖਾਂ ਕੋਲੋਂ ਪਰੇ ਹੋਣਾ ਉਹਨੂੰ ਫੁੱਲ ਜਵੇਹਰ ਲਾਲ ਤੋਂ ਭਾਵ ਮੂੰਗੇ ਲੱਗੇ ਹੋਏ ਨੇ ਪਤ ਪਰਵਾਲਾ ਸੋ ਪਤ ਵਾਲਾ ਕਹੀਏ ਦੁੱਖਾਂ ਤੋਂ ਪਰੇ ਹੋਣਾ ਇਹੀ ਪੱਤੇ ਲੱਗੇ ਹੋਏ ਉਸ ਬ੍ਰਿਕਸ਼ ਨੂੰ ਤਿਤ ਫਲ ਰਤਨ ਲੱਗੈ ਮੁਖ ਭਾਖਿਤ ਹਿਰਦੈ ਹਿਰਦੈ ਨਿਹਾਲ। ਭੱਬੇ ਨੂੰ ਕੰਨਾ ਖੱਖੇ ਸਿਹਾਰੀ ਤੱਤਾ ਭਾਖਿਤ ਭਾਖਤ ਨਹੀਂ ਕਹਿਣਾ ਭਾਖਿਤ ਹਿਰਦੈ ਹਿਰਦੈ ਨਿਹਾਲ। ਤਿਤ ਤਿਸ ਬ੍ਰਿਕਸ਼ ਨੂੰ ਕਹਿ ਰਹੇ ਨੇ ਨਾ ਲਾਲ ਤੋਂ ਭਾਵ ਪ੍ਰੇਮ ਰਤਨ ਵੈਰਾਗ ਇਹ ਫੁੱਲ ਲੱਗੇ ਹੋਏ ਨੇ। ਜਵੇਹਰ ਹੁੰਦਾ ਗਿਆਨ ਗਿਆਨ ਦਾ ਫਲ ਲੱਗਿਆ ਹੋਇਆ। ਤਿਤ ਫਲ ਰਤਨ ਲੱਗਾ ਮੁੱਖ ਭਾਖਿਤ ਹਿਰਦੈ ਹਿਰਦੈ ਨਿਹਾਲ। ਐਸੇ ਗੁਰਾਂ ਦੁਆਰਾ ਪੁਰਸ਼ ਜਿਹੜੇ ਨਾਮ ਨੂੰ ਮੁੱਖ ਦੇ ਨਾਲ ਭਾਖਿਤ ਤੋਂ ਭਾਵ ਉਚਾਰਨ ਕਰਦੇ ਨੇ ਗੁਰੂ ਸਾਹਿਬ ਤੋਂ ਨਾਮ ਦੀ ਦਾਤ ਲੈ ਕੇ ਹਿਰਦੇ ਵਿੱਚ ਵਸਾਉਂਦੇ ਨੇ ਉਹ ਹਿਰਦੇ ਵਿੱਚ ਹੀ ਪਰਮਾਤਮਾ ਨੂੰ ਨਿਹਾਲ ਹੁੰਦਾ ਦੇਖ ਕੇ ਦੁੱਖਾਂ ਤੋਂ ਰਹਿਤ ਹੋ ਜਾਂਦਾ। ਹਾਲ ਨਾਮ ਦੁੱਖਾਂ ਦਾ ਹੈ ਤੇ ਨੇ ਨਹੀਂ ਦਾ ਹੈ ਨੇ ਹਾਲ ਦੁੱਖਾਂ ਤੋਂ ਰਹਿਤ ਹੋ ਜਾਂਦਾ ਉਹ ਜੀਵ। ਨਾਨਕ ਕਰਮ ਹੋਵੇ ਮੁੱਖ ਮਸਤਕ ਲਿਖਿਆ ਹੋਵੇ ਲੇਖ। ਧੰਨ ਗੁਰੂ ਨਾਨਕ ਦੇਵ ਜੀ ਬਚਨ ਫਰਮਾਉਂਦੇ ਪਿਛਲੇ ਵੀ ਚੰਗੇ ਕਰਮ ਹੋਣ ਹੁਣ ਵੀ ਮਸਤਕ ਉੱਤੇ ਮੁਖੀ ਲੇਖ ਲਿਖਿਆ ਹੋਵੇ। ਇਕੱਠੇ ਅੱਖਰ ਜੇ ਕਰੀਏ ਮਸਤਕ ਉੱਪਰ ਮੁਖੀ ਕਰਮਾਂ ਦਾ ਲੇਖ ਲਿਖਿਆ ਹੋਵੇ ਨਾ ਤਾਂ ਗੁਰੂਆਂ ਦੀ ਕਿਰਪਾ ਪ੍ਰਾਪਤ ਹੁੰਦੀ ਜੀਵ ਨੂੰ। ਨਾਨਕ ਕਰਮ ਹੋਵੇ ਮੁੱਖ ਮਸਤਕ ਲਿਖਿਆ ਹੋਵੇ ਲੇਖ। ਇਸ ਕਰਕੇ ਮਸਤਕ ਉੱਪਰ ਮੁਖੀ ਕਰਮਾਂ ਦਾ ਲੇਖ ਲਿਖਿਆ ਹੋਵੇ ਪਿਛਲੇ ਕਰਮ ਵੀ ਚੰਗੇ ਹੋਣ ਹੁਣ ਵੀ ਚੰਗੇ ਕਰਮ ਹੋਣ ਤਾਂ ਜਾ ਕੇ ਬੰਦੇ ਸ਼ੁੱਧ ਹੋਣ ਤਾਂ ਉਹਨਾਂ ਦੀ ਕਿਰਪਾ ਨਾਮ ਦੀ ਹੁੰਦੀ ਹੈ। ਅੜਸੜ ਤੀਰਥ ਗੁਰ ਕੀ ਚਰਨੀ ਪੂਜਾ ਸਦਾ ਵਸੇਖ। ਗੁਰਾਂ ਦੇ ਚਰਨਾਂ ਦੀ ਜਿਹੜੀ ਪੂਜਾ ਕਰਨੀ ਹੈ 68 ਤੀਰਥਾਂ ਦੇ ਇਸ਼ਨਾਨ ਤੋਂ ਤਾਂ ਬਹੁਤ ਜ਼ਿਆਦਾ ਹੈ। ਨਿੰਦਾ ਨਹੀਂ ਆਪਾਂ ਕਰਦੇ ਕਿਸੇ ਦੀ ਆਪੋ ਆਪਣੀ ਸਮਰੱਥਾ ਹੁੰਦੀ ਹਰੇਕ ਦੀ। ਤੋ ਜਿਵੇਂ ਉਦਾਹਰਣ ਵਜੋਂ ਜਹਾਜ਼ ਅਸਮਾਨ 'ਤੇ ਉੱਡਦੇ ਨੇ ਇੱਕ ਤਾਂ ਆਹ ਦੋ ਸਵਾਰੀਆਂ ਵਾਲਾ ਹੀ ਹੈ ਟਰਾਈ ਜਹਾਜ਼ ਹੁੰਦਾ। ਹੁਣ ਇਹ ਕਹਿਣ ਜੀ ਸਾਡਾ ਜਹਾਜ਼ ਨਹੀਂ ਤੁਹਾਡਾ ਵੀ ਜਹਾਜ਼ ਹੈ ਬਹੁਤ ਵਧੀਆ ਪਰ ਸਵਾਰੀਆਂ ਤਾਂ ਦੋ ਬਹਿੰਦੀਆਂ ਤੇਲ ਥੋੜ੍ਹਾ ਜਿਹਾ ਪੈਂਦਾ ਤੁਸੀਂ ਤਾਂ ਇੱਥੇ ਤੱਕ ਨਹੀਂ ਜਾ ਸਕਦੇ ਤੁਹਾਡਾ ਤੇਲ ਮੁੱਕ ਜਾਣਾ ਹੈ ਤਾਂ ਤੁਸੀਂ ਵੀ ਵੱਡੇ ਹੀ ਹੈ ਉੱਚੇ ਹੀ ਉੱਡਦੇ ਹਾਂ ਤੁਸੀਂ ਵੀ ਪਰ ਜਹਾਜ਼ ਉਹ ਵੀ ਆ 10 ਸਵਾਰੀਆਂ ਵਾਲਾ ਵੀ ਹੈਲੀਕਾਪਟਰ ਵੀ ਆ ਉਸ ਤੋਂ ਉੱਤੇ ਫਿਰ 100-200 ਸਵਾਰੀਆਂ ਡੋਮੈਸਟਿਕ ਫਲਾਈਟਾਂ ਪਰ ਉਹ ਜਿਹੜਾ 747 ਬੋਇੰਗ ਆ ਉਹ ਫਿਰ ਉਸ ਤੋਂ ਜਿਹੜਾ ਡਬਲ ਛੱਤਾਂ ਵਾਲਾ ਉਹ ਜਿਹੜਾ ਹੁਣ ਆਉਣਾ ਨਵਾਂ ਜਹਾਜ਼ 6 ਇੰਜਣਾਂ ਵਾਲਾ ਹਾਲੇ ਤਿਆਰ ਹੋ ਰਿਹਾ ਉਹ ਬਹੁਤਾ ਹੀ ਜ਼ਿਆਦਾ ਵੱਡਾ ਉਹ ਤਾਂ ਇੰਨਾ ਵੱਡਾ ਉਹਦੇ 'ਚ ਟੈਂਕ ਲੱਦ ਕੇ ਲੈ ਜਾਂਦੇ ਨੇ ਜਿਹੜੇ ਜਹਾਜ਼ ਦੇ ਵਿੱਚ ਗਾਹਾਂ ਹੋਰ ਜਹਾਜ਼ ਲੱਦ ਕੇ ਲੈ ਜਾਂਦੇ ਨੇ ਸੋ ਇਸ ਕਰਕੇ ਉਹ ਬਹੁਤਾ ਜ਼ਿਆਦਾ ਵੱਡਾ। ਬਾਬੇ ਨਾਨਕ ਦਾ ਜਹਾਜ਼ ਤਾਂ ਇੰਨਾ ਵੱਡਾ ਉਹਦਾ ਤਾਂ ਕੋਈ ਅੰਤ ਹੀ ਨਹੀਂ ਨਾ ਹੈ। ਇਸ ਕਰਕੇ ਛੋਟੇ ਤੋਂ ਉੱਤੇ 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 ਤਾਕਤਾਂ ਬਹੁਤ ਵੱਡੀਆਂ ਨੇ। ਸੋ ਪਹਿਲਾਂ ਇੱਕ ਥਾਂ ਦੇ ਉੱਤੇ ਜਦੋਂ ਕਿਤੇ ਮੁਸੀਬਤ ਖੜੀ ਹੁੰਦੀ ਆ ਜੇ ਆਪਾਂ ਬੁਲਾ ਲਈਏ ਐਮਰਜੈਂਸੀ ਹਾਂ 2-3 ਗੱਡੀਆਂ ਆਉਂਦੀਆਂ ਉਹ ਕਹਿੰਦੇ ਇੱਥੇ ਕੰਟਰੋਲ ਨਹੀਂ ਹੋਣ ਵਾਲਾ ਹੋਰ ਭੇਜੋ ਹੋਰ ਭੇਜੋ ਹੋਰ ਭੇਜੋ ਤਾਂ ਬਹੁਤਾ ਜ਼ਿਆਦਾ ਕੰਮ ਖਰਾਬ। ਉਹ ਕਹਿੰਦੇ ਇਹ ਤਾਂ ਫਿਰ ਐਂ ਕਰੋ ਅੱਗ ਬੁੱਝਣੀ ਨਹੀਂ
ਜਹਾਜ਼ਾਂ ਦੇ ਰਾਹੀਂ ਪਾਣੀ ਸਿੱਟੋ ਹੁਣ ਇੱਥੇ ਤਾਂ ਕੈਮੀਕਲ ਪਾਏ ਜਾਣੇ ਨੇ ਜਿੰਨੀ ਜਿੰਨੀ ਲੋੜ ਪੈਂਦੀ ਉਨੀ ਉਨੀ ਚੀਜ਼ ਦੀ ਪ੍ਰਾਪਤੀ ਅੱਗੇ ਅੱਗੇ ਹੁੰਦੀ ਜਾਂਦੀ ਪਹਿਲਾਂ ਭੇਜਿਆ ਅੰਸਾ ਅਵਤਾਰ ਅਵੇਸ਼ਾ ਅਵਤਾਰ ਕਲਾ ਅਵਤਾਰ ਨਿਤ ਅਵਤਾਰ ਨਿਤ ਨਿਮਿਤ ਅਵਤਾਰ ਪੂਰਨ ਅਵਤਾਰ ਹੁਣ ਪੁੱਛੋ ਤਾਂ ਪੂਰਨ ਅਵਤਾਰ ਨੂੰ ਹੁਣ ਜਾਣਾ ਨਾਮ ਹੈ ਬਈ ਜਿੰਨੀ ਮੇਰੀ ਸਮਰੱਥਾ ਮੈਂ ਉਹਨਾਂ ਕੰਮ ਕਰ ਸਕਦਾ ਹਰਨਾਕਸ਼ ਨੂੰ ਮਾਰਨਾ ਸੀ ਨਰਸਿੰਘ ਰੂਪ ਧਾਰਿਆ ਤੇ ਅਲੋਪ ਹੋ ਗਿਆ ਤਾੜਕਾ ਨੂੰ ਮਾਰਨਾ ਸੀ ਰਾਕਸ਼ਣੀਆਂ ਨੂੰ ਮਾਰਨਾ ਰਾਵਣ ਨੂੰ ਮਾਰਨਾ ਉਹਨਾਂ ਸਰੂਪ ਧਾਰਿਆ ਅਲੋਪ ਹੋ ਗਏ ਫਿਰ ਹੋਰ ਦੈਂਤ ਜ਼ਿਆਦਾ ਦੁਆਪਰ ਵਿੱਚ ਜ਼ਿਆਦਾ ਹੀ ਪ੍ਰਗਟ ਹੋ ਗਏ ਦੈਂਤ ਬਹੁਤੇ ਜ਼ਿਆਦਾ ਹੋ ਗਏ ਉਹ 16 ਕਲਾਂ ਸੰਪੂਰਨ ਕ੍ਰਿਸ਼ਨ ਜੀ ਨੇ ਉਹਨਾਂ ਸਾਰਿਆਂ ਨੂੰ ਮਾਰ ਮੁਕਾਇਆ ਪੜਕਾ ਪੜਕਾ ਕੇ ਮਾਰੇ ਸਾਰੇ ਉਦੋਂ ਸੀ ਗਿਣਤੀ ਮਿਣਤੀ ਦੇ ਕਲਯੁੱਗ ਦੇ ਵਿੱਚ ਤਾਂ ਹਰੇਕ ਹੀ ਰਾਵਣ ਹੈ ਹਰੇਕ ਹੀ ਹਿਰਨਾਕਸ਼ ਹੈ ਇੱਥੇ ਤੱਕ ਉਹ ਗੁਰਮੁਖਾਂ ਪਿਆਰਿਆਂ ਪ੍ਰਹਿਲਾਦਾਂ ਦੀ ਗਿਣਤੀ ਤਾਂ ਘੱਟ ਹੀ ਹੈ ਪ੍ਰਹਿਲਾਦ ਤਾਂ ਵਿਚਾਰੇ ਦੁਖੀ ਹੋਏ ਫਿਰਦੇ ਸਾਰੇ ਧਰੂ ਦੁਖੀ ਹੋਏ ਫਿਰਦੇ ਨੇ ਭਗਤਾਂ ਨੂੰ ਤਾਂ ਦੁੱਖ ਹੀ ਦੁੱਖ ਹੈ ਹੁਣ ਪਰਮਾਤਮਾ ਕਹਿੰਦੇ ਵੀ ਹੁਣ ਅਸੀਂ ਆਪ ਹੀ ਜਾਂਦੇ ਹਾਂ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸ੍ਰਿਸ਼ਟੀ ਦੇ ਉੱਤੇ ਬਹੁਤ ਭਲਾ ਕੀਤਾ ਸੱਜਣ ਠੱਗ ਦੂਜਾ ਠੱਗ ਤੀਜਾ ਠੱਗ ਦੇਵ ਲੂਤ ਪਤਾ ਨਹੀਂ ਤਾਰੇ ਗਿਣੇ ਜਾਤ ਤੇਰੇ ਤਾਰੇ ਨਾ ਗਿਨਾਤ ਹੈ ਬਹੁਤ ਦੁਨੀਆਂ ਤਾਰੀ ਦਸਾਂ ਸਰੂਪਾਂ ਤੱਕ ਉਦੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰ ਰਹੇ ਨੇ ਪਰ ਫਿਰ ਸੰਸਾਰ ਨਹੀਂ ਹਟਦਾ ਕਹਿੰਦੇ ਨੇ ਹੁਣ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਗੁਰੂ ਨਾਨਕ ਦੇਵ ਜੀ ਦੇ ਸਮੇਂ ਵਿੱਚ ਗੁਰੂ ਨਾਨਕ ਦਾ ਪਹਿਰਾ ਹੈ ਕਲਯੁੱਗ ਦੇ ਵਿੱਚ ਫਿਰ ਹੁਕਮ ਹੋਇਆ ਚੱਲ ਬਈ ਨੇਕ ਲੰਕ ਬਜੇ ਡੰਕ ਚੜੂ ਦਲ ਰਵਿੰਦ ਜੀਓ ਫਿਰ ਤੇਰੀ ਡਿਊਟੀ ਲੱਗਣੀ ਆ ਹੁਣ ਅਸੀਂ ਤੇਰੇ ਨਾਲ ਹੋਵਾਂਗੇ ਸ਼ਕਤੀਆਂ ਦੇ ਕੇ ਹੋਰ ਭੇਜਾਂਗੇ ਤੈਨੂੰ ਕਾਰਜ ਕਰਾਉਣੇ ਸੰਸਾਰ ਦੇ ਅੰਦਰ ਦੁਨੀਆਂ ਨੂੰ ਸਿੱਧੇ ਰਸਤੇ ਲਾਉਣਾ ਆਓ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਅਠਸਰ ਤੀਰਥ ਗੁਰ ਕੀ ਚਰਣੀ ਪੂਜਾ ਸਦਾ ਵਸੇਖ ਦੁਨੀਆਂ ਦੇ ਅੰਦਰ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੱਗ ਲੱਗੀ ਪਈ ਸੰਸਾਰ ਨੂੰ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ ਪਵਹਿ ਦੱਜਹਿ ਨਾਨਕਾ ਤਰੀਐ ਕਰਮੀ ਲੱਗ ਹੰਸ ਹਿੰਸਿਆ ਜਿਹੜੀ ਕਰਦੇ ਲੋਕ ਤੋ ਰਾਜੇ ਸ਼ਿਵਨਾਭ ਨੂੰ ਉਪਦੇਸ਼ ਦਿੰਦਿਆਂ ਹੋਇਆਂ ਹਿੰਸਾ ਤਿੰਨ ਪ੍ਰਕਾਰ ਦੀ ਜਿਵੇਂ ਦੱਸੀ ਸੀ ਏਕ ਹਿੰਸਾ ਜਾਨੀਏ ਮਨ ਬਚ ਕਾਇਆ ਤੀਨ ਹਿੰਸਾ ਤਾਂ ਇੱਕੋ ਹੀ ਹੈ ਮਨ ਕਰਕੇ ਹਿੰਸਾ ਕਰਨੀ ਫਿਰ ਪਰਕੋ ਬੁਰਾ ਜੇ ਚਿੱਤ ਬਣਾ ਮਨ ਕੀ ਹਿੰਸਾ ਚੀਨ ਪਰਾਏ ਦਾ ਬੁਰਾ ਚਿੱਤ ਬਣਾ ਇਹ ਮਨ ਦੀ ਹਿੰਸਾ ਆਪਾਂ ਕਰ ਰਹੇ ਹਾਂ ਇਹਨੂੰ ਕੋਈ ਨਹੀਂ ਦੇਖ ਰਿਹਾ ਮਨ ਕਰਕੇ ਜਿਹੜੀ ਆਪਾਂ ਹਿੰਸਾ ਕਰਦੇ ਹਾਂ ਮਨ ਕਰਕੇ ਤੁਸੀਂ ਬੈਠੇ ਸਾਰੀ ਦੁਨੀਆਂ ਮਾਰ ਦਿਓ ਮਨ ਨਾਲ ਉਹਦੀ ਕੋਈ ਸਜ਼ਾ ਨਹੀਂ ਉਹ ਤਾਂ ਅੰਦਰ ਮਾਇੰਡ ਵਿੱਚ ਗੱਲ ਚੱਲ ਰਹੀ ਹੈ ਪਰ ਮਾਇੰਡ ਵਿੱਚ ਤਾਂ ਪਰਮਾਤਮਾ ਬੈਠਾ ਅੰਦਰ ਉਹਨੇ ਤਾਂ ਦੇਖ ਲਿਆ ਇਹ ਤਾਂ ਮੇਰੀ ਦੁਨੀਆਂ ਨੂੰ ਨਫ਼ਰਤ ਕਰਦਾ ਦੁਆਇਸ਼ ਕਰਦਾ ਉਹਦੀ ਸਜ਼ਾ ਵੀ ਮਿਲਣੀ ਆਪਾਂ ਨੂੰ ਜੇ ਆਪਾਂ ਮਾੜਾ ਸੋਚਦੇ ਹਾਂ ਫਿੱਕਾ ਬੋਲ ਦਿਖਾਏ ਹਨਾਵੈ ਹਿੰਸਾ ਬਚਨ ਕੀ ਕਹਿਲਾਵੈ ਫਿਰ ਮੂੰਹ ਨਾਲ ਫਿੱਕਾ ਬੋਲ ਬੋਲ ਕੇ ਦੁਨੀਆਂ ਦੇ ਦਿਲ ਪਾੜਨੇ ਤੋੜਨੇ ਫਿਰ ਉਹ ਹਿੰਸਾ ਦੇ ਬਚਨ ਹੋ ਗਏ ਨੇ ਦੁਨੀਆਂ ਦਾ ਪ੍ਰੇਮੀਆਂ ਦਾ ਮਨ ਦੁਖੀ ਕਰਨਾ ਮਾੜੀਆਂ ਗੱਲਾਂ ਬੋਲ ਬੋਲ ਕੇ ਤੀਜੀ ਮਾਰਨ ਜੀਵਨ ਕੇਰੀ ਤਿਆਗਾ ਇਹਨੂੰ ਹਵੈ ਬਿੰਦੇ ਦੀ ਜਿਹੜੀ ਇਹ ਤੀਸਰੀ ਹਿੰਸਾ ਜੀਵਾਂ ਨੂੰ ਮਾਰ ਹੀ ਦੇਣਾ ਇਹ ਤਿਆਗਾ ਇਨਕੋ ਹਵੈ ਬਿਨ ਦੇਰੀ ਬਿਨਾਂ ਦੇਰ ਤੋਂ ਸਭ ਛੱਡ ਦਿਓ ਹਿੰਸਾ ਮਤ ਕਰੋ ਤਿੰਨ ਪ੍ਰਕਾਰ ਦੀ ਇਹ ਸਤਿਗੁਰੂ ਮਹਾਰਾਜ ਕਹਿੰਦੇ ਹੰਸ ਹੁੰਦੀ ਹਿੰਸਾ ਕਰਨੀ ਹੇਤ ਹੁੰਦਾ ਮੋਹ ਲੋਭ ਕਰਨਾ ਪਦਾਰਥਾਂ ਦਾ ਕੋਪ ਹੁੰਦਾ ਕ੍ਰੋਧ ਇਹ ਚਾਰੇ ਅੱਗ ਦੀਆਂ ਨਦੀਆਂ ਨੇ ਜਿਹੜਾ ਬੰਦਾ ਇਹਨਾਂ ਵਿੱਚ ਪੈਂਦਾ ਉਹ ਦੱਜਾ ਸੜਦਾ ਕਿਉਂਕਿ ਲੋਭੀ ਪੁਰਸ਼ ਨੂੰ ਵੀ ਸ਼ਾਂਤੀ ਨਹੀਂ ਹੁੰਦੀ ਹਰ ਟਾਈਮ ਭਟਕਣਾ ਕਰਕੇ ਕਬਹੂ ਜੀੜਾ ਉਬ ਚੜ੍ਹਤ ਹੈ ਕਬਹੂ ਜਾਏ ਪਿਆਲੇ ਲੋਭੀ ਜੀੜਾ ਥਿਰਨਾ ਰਹਿਤ ਹੈ ਚਾਰੇ ਕੁੰਡਾਂ ਭਾਲੇ ਸ੍ਰੇਸ਼ਟ ਕਰਮ ਹੋਣ ਤਾਂ ਫਿਰ ਜਾਂ ਫਿਰ ਗੁਰੂ ਸਾਹਿਬ ਦੀ ਕਿਰਪਾ ਹੋਵੇ ਤਾਂ ਗੁਰਾਂ ਦੇ ਚਰਨਾਂ ਵਿੱਚ ਲੱਗ ਕੇ ਤਰਨਾ ਹੁੰਦਾ ਇਸ ਕਰਕੇ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ ਦੀਆਂ ਵਗਦੀਆਂ ਨੇ ਇਹ ਮਹਾਰਾਜ ਕਹਿੰਦੇ ਨੇ ਪੌੜੀ ਧੰਨ ਗੁਰੂ ਨਾਨਕ ਦੇਵ ਜੀ ਪੌੜੀ ਬਖਸ਼ਿਸ਼ ਕਰਦੇ ਨੇ ਜੀਵਦਿਆਂ ਮਰ ਮਾਰ ਨਾ ਪਛੋਤਾਈ ਹੈ ਝੂਠਾ ਇਹੋ ਸੰਸਾਰ ਕਿਨ ਸਮਝਾਈ ਹੈ ਸਤਿਗੁਰੂ ਫਰਮਾਉਂਦੇ ਭਾਈ ਜਿਉਂਦਿਆਂ ਹੀ ਮਰ ਮਰ ਹੁੰਦੀ ਮੌਤ ਮੌਤ ਨੂੰ ਮਾਰ ਦੇ ਜੀਵਦਿਆਂ ਮਰ ਮਾਰ ਜਿਉਂਦਿਆਂ ਮਰ ਤੋਂ ਭਾਵ ਮੌਤ ਨੂੰ ਮਾਰ ਦੇ
ਕਹਿਣ ਤੋਂ ਭਾਵ ਨਾਮ ਜਪ ਕੇ ਗਿਆਨ ਦੁਆਰਾ ਕਾਲ ਦਾ ਜਿਉਂਦੇ ਜੀ ਭਾਵ ਕਰਦੇ, ਗਿਆਨੀ ਕਾਲ ਕੋ ਵੰਚਨ ਕਰੇ, ਜਿਉਂਦੇ ਜੀ ਮੌਤ ਨੂੰ ਮਾਰ ਦੇਣਾ ਪਹਿਲਾਂ ਹੀ ਮੁਕਾ ਦਿੰਦੇ ਕੰਮ ਐਡਵਾਂਸ ਵਿੱਚ ਹੀ, ਜ਼ਰੂਰ ਫਿਰ ਮੌਤ ਆਉਣੀ ਨਾਲ ਟੱਕਰ ਲੈਣੀ ਹੈ, ਕਹਿੰਦੇ ਪਹਿਲਾਂ ਹੀ ਮੌਤ ਦਾ ਖਾਤਮਾ ਕਰ ਦਈਏ ਆਪਾਂ, ਮੌਤ ਵਾਲੇ ਰਸਤੇ ਜਾਣਾ ਹੀ ਕਿਉਂ ਹੈ। ਸੋ ਜਿਵੇਂ ਉਦਾਹਰਣ ਵਜੋਂ ਸੰਸਾਰ ਵਿੱਚ ਜਿਵੇਂ ਕਿਸੇ ਨੂੰ ਫਾਂਸੀ ਦੀ ਸਜ਼ਾ ਹੋ ਜਾਵੇ, ਇਹ ਮੌਤ ਹੈ। ਇੱਕ ਤਾਂ ਹੁੰਦੀ ਸੁੱਤੇ ਸਿੱਧ ਜਾਣਾ ਦੁਨੀਆਂ ਚੋਂ, ਫਿਰ ਕਹਿੰਦੇ ਹੁਣ ਫਾਂਸੀ ਦੀ ਸਜ਼ਾ ਹੋ ਗਈ, ਹੁਣ ਕਿ ਟੇਕੇ ਬਹਿੰਦਾ ਬੰਦਾ, ਫਿਰ ਉੱਪਰ ਕੇਸ ਕਰਦਾ ਇਹਦੇ ਜੀ ਬੱਚੇ ਨੇ, ਇਹਦੇ ਆਹ ਨੇ, ਤਾਂ ਤੱਕ ਜਾਂਦੀ ਗੱਲ ਰਾਸ਼ਟਰਪਤੀ ਤੱਕ ਜਾਂਦੀ ਹੈ, ਮਾਫੀਆਂ ਮੰਗਦਾ ਫਿਰਦਾ। ਕਹਿੰਦੇ ਜੇ ਤੁਸੀਂ ਅਦਾਲਤ ਵਿੱਚ ਨਾ ਗਏ ਉਹਨਾਂ ਨੂੰ ਤਾਂ ਫਾਂਸੀ ਲਾ ਦੇਣੀ ਹੈ। ਫਿਰ ਸਾਰੇ ਜਣੇ ਭੱਜ ਦੌੜ ਕਰਦੇ, ਯਤਨ ਕਰਦੇ ਨੇ, ਚਲੋ ਫਾਂਸੀ ਰੁਕਵਾ ਲਈ ਜੀ ਫਲਾਨੇ ਦੀ। ਮਹਾਰਾਜ ਕਹਿੰਦੇ ਤੂੰ ਜਿਉਂਦੇ ਜੀ ਤੈਨੂੰ ਜਮਾਂ ਦਾ ਫਾਹਾ ਪੈਣਾ ਉਹਦੇ ਲਈ, ਜੇ ਤਾਂ ਇੱਥੇ ਜੱਜ ਫਾਂਸੀ ਦੇ ਦੇ ਉਹਦੇ ਲਈ ਕਿੱਡੀ ਭੱਜ ਦੌੜ ਹੈ, ਤੇ ਜਿਹੜਾ ਜਮਾਂ ਦਾ ਫਾਹਾ ਗਲ ਚ ਪਹਿਲਾਂ ਹੀ ਫਿੱਟ ਕੀਤਾ ਹੋਇਆ, ਪਹਿਲਾਂ ਹੀ ਉਹਨੇ ਬਸ ਕੜਿਕ ਕਰਨਾ, ਉਹ ਤੈਨੂੰ ਯਾਦ ਨਹੀਂ। ਕਹਿੰਦੇ ਜਿਉਂਦੇ ਜੀ ਜਮਾਂ ਦੀ ਫਾਹੀ ਕੱਟ ਲੈ, ਜੀਵਦਿਆਂ ਮਰ ਮਾਰ ਨਾ ਪਛੋਤਾਈ ਹੈ, ਫਿਰ ਬਾਅਦ ਚ ਪਛਤਾਤਾਪ ਨਹੀਂ ਕਰੇਗਾ। ਮੈਨੂੰ ਤਾਂ ਦੱਸਿਆ ਹੀ ਨਹੀਂ ਸੀ ਕਿਸੇ ਨੇ, ਅੱਛਾ ਜਮਦੂਤਾਂ ਦੀ ਫਾਹੀ, ਉਹ ਜਿਹੜਾ ਸਥੂਲ ਸਰੀਰ ਹੈ ਇਹਨੂੰ ਨਹੀਂ ਪਈ ਹੋਈ, ਤਾਂ ਤਾਂ ਦੀਂਦੀ ਨਹੀਂ, ਉਹ ਪਈ ਉਹ ਅੰਦਰਲੇ ਸੂਖਮ ਸਰੀਰ ਨੂੰ ਹੈ, ਗਲ ਵਿੱਚ ਚੰਗੀ ਤਰ੍ਹਾਂ ਬਣਾ ਕੇ ਉਹਨਾਂ ਨੇ ਇਹੋ ਜਿਹਾ ਰਸਤਾ ਹੈ, ਇੱਕੋ ਹੀ ਝਟਕਾ ਮਾਰਨਾ ਬਸ, ਉਹ ਪਤਾ ਹੀ ਉਦੋਂ ਲੱਗਣਾ, ਤੇਰੀ ਗੱਲਾਂ ਗੁੱਲਾਂ ਉਦੋਂ ਹੀ ਰਹਿ ਜਾਣੀਆਂ। ਮਹਾਰਾਜ ਕਹਿੰਦੇ ਜਿਉਂਦੇ ਜੀ ਫਾਹੀ ਕੱਟਦੇ, ਨਾਮ ਜਪ ਕੇ, ਬਾਣੀ ਪੜ੍ਹ ਕੇ, ਸਿਮਨ ਕਰਕੇ, ਗੁਰੂ ਵਾਲਾ ਬਣ ਕੇ, ਗੁਰੂ ਦੇ ਚਰਨੀ ਲੱਗ ਕੇ, ਰਹਿਤ ਕਮਾ ਕੇ, ਝੂਠਾ ਇਹੋ ਸੰਸਾਰ ਕਿਹਨੇ ਸਮਝਾਈ ਹੈ, ਇਹ ਸੰਸਾਰ ਸਾਰਾ ਝੂਠਾ ਹੈ, ਕਿਹਨੂੰ ਸਮਝਾਉਣਾ ਕਰੀਏ, ਕਿਉਂਕਿ ਤੂੰ ਸਮਝਦੇ ਹੀ ਨਹੀਂ, ਕਿਸੇ ਕਿਸੇ ਨੂੰ ਤਾਂ ਸਮਝ ਆ ਗਈ ਆ, ਉਹ ਤਾਂ ਨਾਲ ਰਲ ਕੇ ਚੱਲ ਪਏ ਭਾਈ, ਜੇ ਕਿਸੇ ਨੂੰ ਸਮਝਾਉਂਦੇ ਆ ਉਹ ਕਹਿੰਦੇ ਜਾ ਆਪਣਾ ਕੰਮ ਕਰ, ਤੈਨੂੰ ਬੜਾ ਪਤਾ ਐਵੇਂ ਗੱਲਾਂ ਬਣਾਈਆਂ, ਅਸੀਂ ਇੰਨੇ ਤਾਹਾਂ ਦੇ ਬੰਦੇ, ਉਹ ਇਹਨਾਂ ਗੱਲਾਂ ਨੂੰ ਮੰਨਦੇ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ ਉੱਦਾਂ ਮੱਥਾ ਟੇਕਦੇ ਨੇ ਪਰ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ। ਜੇ ਗੁਰੂ ਗ੍ਰੰਥ ਸਾਹਿਬ 'ਚ ਇੰਨਾ ਕੁਛ ਲਿਖਿਆ ਹੋਇਆ ਉਹਨੂੰ ਵੀ ਰਿਜੈਕਟ ਕਰ ਛੱਡਦੇ, ਉਹ ਨਹੀਂ ਜੀ ਇਹ ਤਾਂ ਮਿਥਿਹਾਸ ਹੈ ਜੀ ਸਾਰਾ, ਮਿਥਿਹਾਸ ਕਹਿ ਕੇ ਤੁਹਾਡਾ ਕਿਹੜਾ ਛੁੱਟ ਜਾਣਾ। ਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਿਆ ਸੋ ਸੱਚ। ਸੰਤ ਬਾਬਾ ਮੱਘਰ ਸਿੰਘ ਜੀ ਰਾਮਗੜ੍ਹ ਵਾਲੇ ਹੋਏ, ਪਹਿਲਾਂ ਵੀ ਕਈ ਵਾਰ ਦੱਸਿਆ ਮੈਂ, ਦਾਸ ਨੇ, ਮੈਂ ਅੱਖਰ ਵਰਤੋਂ ਮਨਾ, ਦਾਸ ਨੇ ਪਹਿਲਾਂ ਦੱਸਿਆ ਤੁਹਾਨੂੰ ਬਈ ਬਾਬਾ ਮੱਘਰ ਸਿੰਘ ਜੀ ਕਹਿਣ ਲੱਗੇ, ਬਹੁਤ ਵੱਡੀ ਸੰਗਤ ਦੇ ਦੀਵਾਨ ਲੱਗਿਆ ਹੋਇਆ ਸੀ, ਕਈ ਪਿੰਡਾਂ ਦਾ ਇਕੱਠ, ਮਹਾਂਪੁਰਖ ਕਹਿੰਦੇ ਭਾਈ ਸੰਗਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਾ ਕੁਛ ਹੈ ਪਰ ਇੱਕ ਚੀਜ਼ ਨਹੀਂ ਹੈ। ਬੜੇ ਬੰਦਿਆਂ ਨੂੰ ਗੁੱਸਾ ਆਇਆ, ਇੱਕ ਚੀਜ਼ ਕਿਉਂ ਨਹੀਂ ਹੈ? ਦੋ ਤਿੰਨ ਜਾਣੇ ਦੀਵਾਨ 'ਚ ਹੀ ਖੜ੍ਹੇ ਹੋ ਗਏ, ਇਹ ਬਾਬਾ ਜੀ ਗੱਲ ਵਾਪਸ ਲਓ, ਗੁਰੂ ਗ੍ਰੰਥ ਸਾਹਿਬ ਦੇ ਸਾਰਾ ਕੁਛ। ਕਹਿੰਦੇ ਬਹਿ ਜਾਓ ਫਿਰ ਮੇਰੀ ਗੱਲ ਦਾ ਜਵਾਬ ਦਿਓ। ਕਹਿੰਦੇ ਆਕਾਸ਼ ਵਿੱਚ ਕਦੇ ਦਰਖਤ ਦੇਖਿਆ ਕੋਈ ਧਰਤੀ ਵਾਲਾ? ਕਹਿੰਦੇ ਨਹੀਂ। ਧਰਤੀ ਉੱਤੇ ਕੋਈ ਤਾਰਾ ਦੇਖਿਆ ਅਸਮਾਨ ਵਾਲਾ? ਕਹਿੰਦੇ ਨਹੀਂ। ਫਿਰ ਇੱਕ ਓਂਕਾਰ ਤੋਂ 18, 10, 20 ਤੱਕ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਝੂਠ ਲਿਖਿਆ ਦੇਖਿਆ? ਕਹਿੰਦੇ ਨਹੀਂ। ਕਹਿੰਦੇ ਮੈਂ ਇਹੀ ਕਿਹਾ ਵੀ ਇੱਕ ਚੀਜ਼ ਹੈ ਨਹੀਂ ਗੁਰੂ ਗ੍ਰੰਥ ਸਾਹਿਬ 'ਚ ਕਿ ਝੂਠ ਨਹੀਂ ਲਿਖਿਆ ਹੋਇਆ ਕਿਤੇ। ਕਹਿੰਦੇ ਇਹ ਤਾਂ ਗੱਲ ਸਹੀ ਹੈ। ਫਿਰ ਠੰਡੇ ਹੋ ਗਏ, ਕਿਉਂਕਿ ਜਿਹੜੇ ਹੁੰਦੇ ਨੇ ਇੱਕ ਉਹ ਪੰਸਾਰੀ ਹੁੰਦੇ ਨੇ, ਹਲਦੀ ਦੀ ਗੱਠੀ ਲੱਭ ਗਈ ਚੂਹਾ ਪੰਸਾਰੀ ਬਣ ਗਿਆ। ਐਂ ਕਈਆਂ ਨੂੰ ਇੱਕ ਕਿਤਾਬ ਜੀ, ਦੋ ਕਿਤਾਬਾਂ ਜੀਆਂ ਪੜ੍ਹ ਕੇ ਨਾ ਗਿਆਨ ਜਿਹਾ ਮਾੜਾ ਜਿਹਾ ਹੋਇਆ, ਦੋ ਅਰਥ ਆ ਗਏ, ਉਹ ਫਿਰ ਕੀੜੀ ਵਾਂਗੂ ਟੱਕਰ ਲੈਣ ਤੁਰ ਪੈਂਦੇ ਪਹਾੜ ਨਾਲ। ਇਸ ਤਰ੍ਹਾਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਅਸੀਂ ਕਹਿੰਦੇ ਸੰਸਾਰ ਝੂਠਾ ਹੈ, ਫਲਾਨੇ ਨੇ ਐਂ ਕੀਤਾ, ਗੁਰੂ ਗ੍ਰੰਥ ਸਾਹਿਬ 'ਚ ਜੋ ਲਿਖਿਆ ਇਹਦੇ 'ਚ ਮਿਥਿਆਸ ਨਹੀਂ ਹੈ, ਇਹ ਸਭ ਸੱਚ ਹੀ ਲਿਖਿਆ। ਲੋਕ ਕਹਿੰਦੇ ਭੀਮ ਨੇ ਹਾਥੀ ਮਾਰੇ ਚੁੱਕੇ, ਉਹ ਮੁੜੇ ਨਹੀਂ, ਇਹ ਸਭ ਗਪੌੜ ਹੈ। ਨਹੀਂ, ਉਹ ਪਾਵਰੀ ਇੰਨੀ ਸੀ ਉਹਦੇ 'ਚ, ਕੋਈ ਮਿਥਿਆਸ ਨਹੀਂ ਹੈ ਪਿਛਲਾ, ਸਭ ਗੱਲਾਂ ਬਣਾਈਆਂ ਹੋਈਆਂ ਨੇ। ਸ਼ਕਤੀ ਹੁੰਦੀ, ਸ਼ਕਤੀ ਦੇ ਨਾਲ ਸਾਰਾ ਕੁਛ ਹੋ ਜਾਂਦਾ। ਇਹ ਗੁਰੂ ਸਾਹਿਬ ਨੇ ਕਰਾਮਾਤਾਂ ਬੰਦ ਕਰਤੀਆਂ ਨੇ, ਨਹੀਂ ਤਾਂ ਜੇ ਤੁਸੀਂ ਕਹਿੰਦੇ ਨਾ, ਕਹਿੰਦੇ ਗੁਰੂ ਸਾਹਿਬ ਕਹਿ ਦੇਣ ਨਾ ਵੀ ਇੱਕ ਹਫ਼ਤਾ ਕਰਾਮਾਤਾਂ ਖੋਲਤੀਆਂ ਸਾਰਿਆਂ ਲਈ, ਇਹ ਖਾਰੀਆਂ ਗੱਲਾਂ ਹੁਣ ਵੀ ਕਰ ਸਕਦੇ ਸੰਤ ਮਹਾਤਮਾ, ਪਰ ਕਰਾਮਾਤ ਦਿਖਾਉਣੀ ਨਹੀਂ। ਨਿਰੰਕਾਰ ਜੀ ਕਹਿੰਦੇ ਨੇ ਉਹ ਲੋਕਾਂ ਨੂੰ ਤਮਾਸ਼ਾ ਦਿਖਾਉਣ ਪਿੱਛੇ ਆਪਣਾ ਘਰ ਫੂਕ ਲੈਣਾ, ਇੰਨੀ ਕਮਾਈ ਹੁੰਦੀ ਹੈ, ਇੰਨੀ ਮਿਹਨਤ ਹੁੰਦੀ ਹੈ। ਜੇ ਕੋਈ ਬੰਦਾ ਕਹੇ ਮੈਂ ਮਾੜਾ ਚਾਨਣ ਕਰਨਾ,
आप 5-700 डालर अग लाई थोड़ा चानन कर लिए, वह डालर अग ला के चानन करना, अगला कहना 700 डालर, इतने एक डालर दी मोमबत्तियां लिया के बनी जानी कमाई इं खराब हो जाती करामातां दिखाउण नाल, नाले अकाल पुरख के शरीक बन जाइदा। पर उन्हां कोल होर शक्ति सी, उह तपस्या वाली शक्ति सी, नाले उह तां है ही बंदे दूजे सी, अकाल पुरख के हुक्म विच ही उह कोई वड्डियां वड्डियां रूहां आउंदियां हुंदियां संसार दे अंदर कमाई वालियां। इस करके ये गल्लां दा तां आम खैर किसी नूं पता नहीं, संत महात्मा चुप कर जांदे ने। तां सतगुरु कहिंदे दुनिया सारी झूठी नाशवंत है, ये गल नूं कोई कोई बंदा समझदा। सच ना धरे प्यार धंधा ताई है, ये जीव सच नाम विच प्रेम धारदा ही नहीं, संसारक धंधिया च दौड़दा ही रहिंदा दौड़दा ही रहिंदा। काल बुरा खै काल सिर दुनियाई है, काल बुरा है, जो खै काल हुंदा नाश दे करन वाला सारिआं नूं, जन्म काल तो लैके खै काल मरन काल तक दोनों काल बहुत बुरे ने। जो काल दुनिया दे सिर दे उत्ते आ रहा है, हुक्मी सिर जंदार मारे दाई है, हुक्मी परमात्मा दे हुक्म नाल जम दे जंदार कहीए, दूत जंदार हुंदा है, डंडा लैके दावा बन के इहदे सिर ते डंडा मारदा आ के, हुक्मी सिर जंदार मारे दाई है, दाइया हुंदा दावा बन के डंडा मारदा जिंद दा अरी वैरी जमदूत। आपे दे प्यार मन वसाई है, जमा तो जिन्हों बचाना चाहता है वाहिगुरु ओदे अंदर आप ही प्यार दी कणी पा दिंदा, ओदे मन च प्यार वसा दिंदा, उहनू बाणी दा प्यार हो जांदा, उहनू ककारां दा रहत बहत दा प्यार, सतसंगत दा प्यार उहनू प्यार पा दिंदा। जिन्हों अपना प्यार पा दिंदा है उहनू जमदूत नहीं कुछ कहना, ये कहिंदा रब दा प्यारा, इहनू नहीं कुछ कहना बई परे ही रहो इहदे तों, मोहत ना चसा विलंब भरी है पाई है, गुरप्रसादी बुझ सच समाई है। जदों पाई जिहड़ी दाणियां नाल भरी जावे तां अद्धी घड़ी दे चसा भर भी विलंब तों भाव देर नहीं लगदी, झट उलटा दिंदे ने। पाई दो प्रकार की होंदी, एक दाणियां वाली एक पाणी वाली होंदी। जे मैं एक सुनाती फिर कितों फोन आ जाऊ, एक तां जी पाणी वाली भी होंदी, दोनों ही होंदियां। एक बार मैं पाणी वाली सुनाती फिर एक दा फोन आ गया किसी दा, ओ जी फलाने तां क्या दाणियां वाली होंदी, दोनों ही होंदियां। पाणी वाली इं होंदी है जिथे राजिआं दे दरवाजे ते घड़ियाल वजदे सी उत्थे पाणी दी बाल्टी वड्डी सारी दे विच एक छोटा भांडा वड्डा सारा कौल लैके उहदे थले सूई जिन्नी गली करके ना वह भांडा पाणी च रख देना, उत्ते करदा रहिंदा वह थले माड़ा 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 पाणी उहदे विच पई जांदा पई जांदा पई जांदा। वह फिर मिणे हुंदे सी वी पूरी एक घड़ी बाद डुब जाता, 24 मिनट बाद यह भर के डुब जाता। फिर कहिंदे सी घड़ियाली उदों घड़ियाल मार दिंदा टन टन करके, बई हुण भी 2 बज गए, एक घड़ी हो गई। वह 5-6 बाल्टियां रखिया होंदियां, एक छोटी जी कौली, इन्ना समा लंघ गया, एक वड्डी कौली, एक कौला, एक होर वड्डा तसला जिहा, इस तरह वक्खो वक्खरे भांडे भर के रखने भी हुण 2 घड़ियां लंघ गईआं, हुण एक पहर लंघ गया, एक वड्डा सारा भांडा डुबदा सी 3 घंटियां बाद, उहनू पहर कहिंदे, एक पहर लंघ गया हुण, फिर घड़ियाल होर ढंग मारदे ने। इस करके सतगुरु कहिंदे ने जदों उह भर जांदी कौली तां फिर डुब जांदी। कहिंदे इसे प्रकार दाणियां दी पाई जदों भरदे ने, पा पा के पीपे च दाणे पाई ने, पूरा हो गया पीपे नूं मिणती कर लैणी भी पीपे च दाणे पैंदे 15 किलो, फिर वह बोरी च पा दिंदे ने, फिर उधरों लैंदे मिणती करदे ने। कहिंदे जदों पीपा भर गया फिर पुट्ठा करन लग्गियां बोरी वल नूं देर नहीं लगदी। कहिंदे इसे तरह जद ते सुआस मुक गए देर नहीं लगनी, झट ही उलटा के उह मारना। ऐसे शरीर रूपी पाई जद सुआसां रूपी दाणियां नाल भर गई ना, सुआस पूरे हो गए, ਤਾਂ ਕਹਿੰਦੇ ਮੋਹਤ ਹੁੰਦਾ ਅੱਧੀ ਘੜੀ ਤੇ ਚੱਸਾ ਭਰ ਦੇਰ ਹੀ ਨਹੀਂ ਲੱਗਣੀ ਪੁੱਠੇ ਹੋਣ ਨੂੰ ਤੈਨੂੰ। ਤਾਂ ਤੇ ਗੁਰਾਂ ਦੀ ਕਿਰਪਾ ਦੁਆਰਾ ਨਾਮ ਨੂੰ ਬੁੱਝ ਕੇ ਸੱਚ ਵਿੱਚ ਸਮਾਉਣਾ ਕਰ, ਗੁਰਪ੍ਰਸਾਦੀ ਬੁੱਝ ਸੱਚ ਸਮਾਈ ਹੈ, ਜੇ ਜਰਵਾਣਾ ਪਰ ਹਰਾ ਜਰ ਵੇਸ ਕਰਿੰਦੀ ਆਈ ਹੈ, ਕੋ ਰਹਿ ਨਾ ਭਰੀਆ ਪਾਈਆ, ਆਸਾ ਦੀ ਵਾਰ ਵਿੱਚ ਵੀ ਆਉਂਦਾ। 4 ਟੋਪਿਆਂ ਦੀ ਇੱਕ ਪਾਈ ਹੁੰਦੀ ਹੈ, ਟੋਪਾ 2 ਸੇਰ ਦਾਣਿਆਂ ਦਾ ਹੁੰਦਾ, ਪਾਈ ਵਿੱਚ 8 ਸੇਰ ਦਾਣੇ ਹੁੰਦੇ ਨੇ,
चार पड़ोपियां दा एक टोपा हुंदा है, पड़ोपी विच अध सिर दाने हुंदे ने, यह गिनती मिनती प्राणी है। सलोक महला पहला। हुण एक सिख ने बेनती की, हे महाराज, हे प्रभु कृपा करो, हे महाराज सच्चे पातशाह गुरु नानक देव जी नूं बेनती करदे ने कि परमात्मा दे नाम तों हीणे मनमुख बंदे जिहड़े हुंदे महाराज जी, उन्हां दे की हालात हुंदे ने, की बनदा फिर उन्हां नाल, कहिंदे आओ दस दिंदे आ। तुमे तुमा विस अकत धूरा निम फल माने मुख वसह तिस जिस तू चेतना आवही। जिवें कल पाठ आया सी ना, मन है मुख है वखरा वखरा, यह भी मन दे नन्ने सिहारी ते मुख दे सिहारी, मन दे विच ते मूंह दे विच, मन मुख कट्ठा नहीं करना इहनूं। तुम्मी तुम्मा हुंदा तुम्बी तुम्बा, सो कौड़ तुम्मी कौड़ तुम्मा जिवें कहिंदे ने, बहुत कौड़ा हुंदा है, बहुत ज्यादा कौड़ा हुंदा। मूंह नूं किते लग जे ना माड़ा जिहा, बंदा भावें खंड भी खा ले शाम तक मूंह कड़त्तण च ही रहिंदा। विस कहिंदे व्यो जिहड़ी जहर है, अकत धूरा अते निम दा फल, नमोलियां जां निम जां निम दे पत्ते, अक दे पत्ते, धतूरे दे पत्ते बहुत कौड़े हुंदे ने, बहुते भैड़े कौड़े आ। किते मूंह च लग जे निम दा पत्ता चब लईए धतूरे दा, धतूरे दा तां खा के बंदा बेहोश ही हो जांदा ना, अक दा खा के बेहोश हो जांदा, चढ़ाइयां ही करन लग जांदा। भाई मरदाने जिवें कुकड़ी खा ली अक दी, इत्यादि सारे जिहड़े कड़त्तणा ओह मनमुख पुरश दे विच वसदियां ने, जिहनूं तूं याद नहीं आउंदा, इन्ना कौड़ा हुंदा मनमुख आदमी कड़त्तण वाला। कहिंदे मनमुख दा मूंह सप्प दी खड्ड वर्गा हुंदा, पता नहीं किहड़े वेले उहदे विचों निकल के डंग मार जाणा उहने। इस करके मनमुख दे अंदर इन्नियां जहरां वसियां हुंदियां ने। तुम्मी तों भाव हिंसा, तुम्मा तों भाव क्रोध, विश तों भाव विषय विकार, अक काम ਤੇ ਧਤੂਰਾ ਲੋਭ, ਨਿੰਮ ਫਲ ਤ੍ਰਿਸ਼ਨਾ, ਇਹ ਸਾਰੇ ਮਨਮੁਖ ਬੰਦੇ ਦੇ ਹਿਰਦੇ ਚ ਹੀ ਵੱਸਦੇ ਨੇ। ਕਹਿੰਦੇ ਉਹਨੂੰ ਇਹ ਨਹੀਂ ਕਹਿਣ ਦੀ ਲੋੜ ਕਿ ਤੂੰ ਕੌੜਾ ਬੋਲ, ਉਹ ਤਾਂ ਪਹਿਲਾਂ ਹੀ ਤਿਆਰ ਹੈ। ਮਨਮੁਖ ਤਾਂ ਕੌੜਾ ਬੋਲ ਕੇ ਹੀ ਰਾਜੀ ਹੈ। ਨਾਨਕ ਕਹੀਐ ਕਿਸ ਹੰਡਨ ਕਰਮਾ ਬਾਹਰ। ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਮਨਮੁਖ ਪੁਰਸ਼ ਦੇ ਔਗਣ ਕਿਹਨੂੰ ਜਾ ਕੇ ਕਹੀਏ, ਕਿਉਂਕਿ ਕਹੀਏ ਤਾਂ ਜੇ ਉਹਨਾਂ ਨੇ ਸ਼ਰਮ ਦੇ ਮਾਰਿਆਂ ਹਟ ਜਾਣਾ ਹੋਵੇ। ਮਨਮੁਖ ਬੰਦਾ ਤਾਂ ਸ਼ੁਭ ਕਰਮਾਂ ਤੋਂ ਬਾਹਰ ਹੋ ਕੇ ਫਿਰਦਾ, ਹੰਡਨ ਤੋਂ ਪਾਪ ਫਿਰਦਾ। ਮਨਮੁਖ ਨੂੰ ਆਪਾਂ ਕੀ ਸਮਝਾ ਸਕਦੇ ਹਾਂ? ਸਤਿਗੁਰੂ ਕਹਿੰਦੇ ਉਹਨੇ ਹਟ ਜਾਣਾ ਕਿਤੇ, ਬੇਸ਼ਰਮ ਆਦਮੀ ਹੈ, ਕਹਿੰਦੇ ਉਹਨੇ ਹਟਣਾ ਹੀ ਨਹੀਂ, ਉਹਨੇ ਨਹੀਂ ਹਟਣਾ ਹੈ, ਉਹਨੇ ਪੁੱਠੇ ਕੰਮ ਕਰਨੋਂ ਨਹੀਂ ਹਟਣਾ। ਮਹੱਲਾ ਪਹਿਲਾ। ਮਤ ਪੰਖੇਰੂ ਕਿਰਤ ਸਾਥ, ਕਬ ਉੱਤਮ ਕਬ ਨੀਚ। 148 ਅੰਗ ਤੇ ਮਹਾਰਾਜ ਬਖਸ਼ਿਸ਼ ਕਰਦੇ ਨੇ। ਮਤੀ ਵਿਸ਼ਿਸ਼ਟ ਜੀਵ ਰੂਪੀ ਪੰਛੀ ਕਿਰਤ ਸਾਥ, ਕਰਮਾਂ ਦੇ ਨਾਲ ਕਦੇ ਉੱਤਮ ਜਾਤੀ ਤੇ ਕਦੇ ਨੀਚ ਜਾਤੀ ਵਿੱਚ ਜਨਮ ਧਾਰਦਾ। ਮਤ ਪੰਖੇਰੂ ਕਿਰਤ ਸਾਥ, ਮਤੀ ਵਿਸ਼ਿਸ਼ਟ ਜਿਹੜਾ ਜੀਵ ਰੂਪੀ ਪੰਛੀ ਹੈ ਨਾ, ਇਹ ਬੁੱਧੀ ਵਾਲਾ ਬੰਦਾ ਆਪਣੇ ਆਪ ਚ ਜਿਹੜਾ ਕਹਾਉਂਦਾ, ਇਹ ਕਿਰਤ ਸਾਥ ਭਾਵ ਕਰਮਾਂ ਦੇ ਕੀਤਿਆਂ ਅਨੁਸਾਰ, ਕਰਮਾਂ ਦੇ ਨਾਲ ਕਦੇ ਤਾਂ ਬੜੀ ਉੱਤਮ ਜਾਤੀ ਚ ਜਨਮ ਲੈਂਦਾ, ਕਦੇ ਨੀਚ ਜਾਤੀ ਜਨਮ ਲੈਂਦਾ। ਕਬ ਚੰਦਨ ਕਬ ਅੱਕ ਡਾਲ, ਕਬ ਉੱਚੀ ਪ੍ਰੀਤ, ਕਦੇ ਤਾਂ ਚੰਦਨ ਸਵਰਗਾਂ ਵਿੱਚ ਜਾਂਦਾ, ਕਦੇ ਅੱਕ ਡਾਲ ਨਰਕਾਂ ਵਿੱਚ ਜਾਂਦਾ, ਕਦੇ ਸਤਸੰਗ ਰੂਪੀ ਚੰਦਨ ਉੱਤੇ, ਕਦੇ ਕੁਸੰਗ ਰੂਪੀ ਅੱਕ ਦੀ ਡਾਲੀ 'ਚ ਜਾ ਕੇ ਬਹਿੰਦਾ, ਕਦੇ ਚੰਦਨ ਦੇ ਉੱਤੇ ਸੱਪ ਬਣ ਕੇ ਲੇਟਦਾ, ਕਦੇ ਅੱਕ ਦੀ ਡਾਲੀ 'ਤੇ ਟਿੱਡਾ ਬਣ ਕੇ ਅੱਕ ਨੂੰ ਖਾਈ ਜਾਂਦਾ। ਅੱਕ ਪ੍ਰੀਤ ਕਰੇ ਅੱਕ ਟਿੱਡਾ, ਮਹਾਰਾਜ ਸੱਚੇ ਪਾਤਸ਼ਾਹ ਬਾਣੀ 'ਚ ਫਰਮਾਉਂਦੇ ਨੇ, ਸੱਪ ਜਿਹੜੇ ਚੰਦਨ ਦੇ ਦਰਖਤ ਨੂੰ ਜ਼ਿਆਦਾ ਲਿਪਟਦੇ ਨੇ, ਕਦੇ ਚੰਦਨ ਦਾ ਬੂਟਾ ਬਣ ਜਾਂਦਾ, ਕਦੇ ਇਹ ਅੱਕ ਦਾ ਬੂਟਾ ਬਣ ਜਾਂਦਾ, ਇਹ ਵੀ ਜਨਮ ਲੈਣੇ ਪੈਂਦੇ, ਜੂਨਾਂ ਨੇ ਸਾਰੀਆਂ। ਤੇ ਕਦੇ ਉੱਚੀ ਤੋਂ ਪਾਪ ਪਰਮਾਤਮਾ ਦੀ ਪ੍ਰੀਤੀ ਨਾਲ ਲੱਗਦਾ, ਵਾਹਿਗੁਰੂ ਦੀ ਪ੍ਰੀਤੀ ਕਰ ਲੈਂਦਾ। ਨਾਨਕ ਹੁਕਮ ਚਲਾਈ ਹੈ ਸਾਹਿਬ ਲੱਗੀ ਰੀਤ। ਧੰਨ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹੁਕਮ ਹੀ ਪਰਮਾਤਮਾ ਆਪਣੇ ਹੁਕਮ ਅੰਦਰ ਸਾਰਿਆਂ ਨੂੰ ਚਲਾਉਂਦਾ। ਇਹ ਵਾਹਿਗੁਰੂ ਮਾਲਕ ਦੀ ਮੁੜ ਤੋਂ ਹੀ ਰੀਤੀ ਲੱਗੀ ਆਈ ਆ ਵੀ ਉਹਨੇ ਚਲਾਉਣਾ ਆਪਾਂ ਨੂੰ ਹੁਕਮ ਚ ਹੀ ਆ, ਸਭ ਨੂੰ ਆਪਣੇ ਹੁਕਮ ਚਲਾਉਂਦਾ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਕਸੈ ਬੇਪਰਵਾਹ। ਇਹ ਵੀ ਸਮਝਣ ਦੀ, ਨਾਨਕ ਹੁਕਮ ਹੈ ਜੇ ਬੁੱਝਿਆ ਤਾਂ ਹੋਮੈ ਕਹੇ ਨਾ ਕੋਈ, ਹੁਕਮ ਨੂੰ ਵੀ ਸਮਝ ਨਹੀਂ ਸਕਦੇ ਆਪਾਂ। ਜਿਵੇਂ ਕੋਈ ਬੰਦਾ
पटियाले कथा तो बाद परिक्रमा करते सरोवर दी नाल तुरिया जांदा है। बहुत चिर तो कथा सुने, बाणी पढ़े, दाढ़ी केस, खाना पीना भी ठीक है, रखे भी हुए सब कुछ। मैं क्या हुण अमर छक लो भी, हुण तुसी ऐन सुधर गए, अमर छक लो। मैनू कहिंदा जदों हुक्म होएगा तां छक लांगे। मैं क्या हुण तैनू आकाशवाणी ते होण नहीं लगी, जां गुरु साहब तेरे सामने खड़ के कहणगे आके, तैनू हुक्म कित्थों आउणा, रेडियो राहीं आउणा जां तैनू रब दा टैलीफोन आउणा। ओह हुक्म परमात्मा दा हुक्म बंदे राहीं ही हुंदा हुंदा, बंदा बोले तां समझो रब कोई कह रिहा मैनू। कई बार ऐसा भी हो जांदा, कई बार बच्चा ही कई गल बोल दिंदा, उह सुणनी पैंदी आपां नूं, बई गल तां ठीक है। कई बार रब इउं बोल जांदा विच दी होके। मैं क्या हुण जदों दास कह रिहा भी अमर छक लै, तां मेरे अंदर तां उह ही बैठा, उही तां कहिंदा भी अमर छक लै, हुण तूं किहड़े हुक्म नूं उड़ीकदा। लोकी कहणे असीं तां हुक्म, जिवें खीर खाणा सिख रोज खीर खा के बैठे दूजे पातशाह वेले, जोर लाहा ते बाबा बुढ़ा जी तक सारे कोई काम करिया कर, कहिंदा मैं तां गुरु अंगद देव दा वचन मनना बस। जद महाराज आए कहिंदे इह खीर खाणा जां किहड़ा बैठा एडा भारा होया बैठा है, काम नहीं करदा कोई। कहिंदे महाराज इह कहिंदा मैं तां महाराज दा ही हुक्म मनना। सतगुरु ने जब निगाह मारी तां उमरी कल तक है सारी। महाराज कहिंदे असां साडा हुक्म मनेगा? कहिंदे हां महाराज। कहिंदे लकड़ां दी चिखा बना के जंगल च जाके ना विच छाल मार, अग ला के, तेरा भला हो जाएगा, नहीं तेरा भला नहीं होना। फिर कंबण लग पिया। उस वेज करके महाराज सच्चे पातशाह कहिंदे ने आपां कहिंदे मैं रब दे हुक्म होएगा, रब दे हुक्म चलांगा, आपां चल तां उहदे हुक्म च ही रहे हां। जो कुछ हुंदा हुक्म दे अंदर ही हुंदा, पर हुक्म दी खेड़ नूं समझदे ही कई साल लंघ जांदे ने। असल च हुक्म दी खेड़ समझनी बहुत औखी। पौड़ी पहले पातशाह पौड़ी बख्शिश करदे ने, केते कह है बखाण कह कह जावना। किन्ने लोग बख्याणा नूं कहिंदे ने, ढेर सारा बहुत बख्याण कर करके कह कह के चला जाना करदे चले गए ने। जिस आसन हम बैठे केते बैस गया, आ स्टेज ते कदों दे किन्ने आके बैठे होणे आ, चले गए, दुनिया ही छड्ड गए, कई खाली हो गई स्टेजां, चले गए ने। फिर होर आ जांदे ने, फिर होर आ जांदे ने, बख्याण करन वाले, कथन करन वाले सतजुग तों लै के तुरे आउंदे ने। वेद कह है वख्याण अंत ना पावना, वेदां दी वख्याण भाव कथा कहण वालिआं ने भी वाहिगुरू दा अंत नहीं पाया, क्योंकि राम दा अंत किसी ने पाया परमेश्वर दा। गोबिंद हरि नारायण जी दा नाम है दामोदर माधवे, वाहिगुरू जी दा नाम उहदा किसी ने अंत नहीं पाया। पढ़िया ना ही भेद बुझिया पावना, पढ़ने से भी परमेश्वर दा भेद प्राप्त नहीं हुंदा। किताबां पढ़ लिया, ਇਹ ਕਿਤਾਬਾਂ ਪੜ੍ਹਨ ਵਾਲੇ ਧਿਆਨ ਦਿਓ, ਕਿਤਾਬਾਂ ਨਾਲ ਨਹੀਂ ਹੁੰਦਾ ਇਹ ਕੰਮ। ਇਹ ਕਿਤਾਬਾਂ ਤੱਕ ਹੀ ਤੁਰੇ ਫਿਰਦੇ ਨੇ, ਫਿਰ ਉਹਦਾ ਭੇਦ ਕਿਵੇਂ ਪ੍ਰਾਪਤ ਹੁੰਦਾ? ਮਹਾਰਾਜ ਕਹਿੰਦੇ ਬੁੱਝਿਆ ਪਾਵਣਾ, ਸਿਧਾਂਤ ਦੇ ਬੁੱਝਣੇ ਨਾਲ ਗੁਰਾਂ ਤੋਂ ਪੁੱਛਣੇ ਸੇ ਭੇਦ ਪ੍ਰਾਪਤ ਹੁੰਦਾ। ਖੜ ਦਰਸ਼ਨ ਕਹਿ ਭੇਖ ਕਿਸੈ ਸੱਚ ਸਮਾਵਣਾ, ਛੇ ਦਰਸ਼ਨਾਂ ਦੇ ਭੇਖੀਆਂ ਵਿੱਚੋਂ ਕਿਸੇ ਵਿਰਲੇ ਨੇ ਹੀ ਸੱਚ ਵਿੱਚ ਸਮਾਉਣਾ ਕੀਤਾ। ਸੱਚ ਵਿੱਚ ਤਾਂ ਕੋਈ ਸਮਾਇਆ ਹੀ ਨਹੀਂ, ਉਹ ਤਾਂ ਹੋਰ ਹੀ ਪਾਸੇ ਨਿਕਲ ਗਏ ਨੇ। ਜੇ ਸਮਝਾਉਂਦੇ ਹਾਂ ਫਿਰ ਗੁੱਸਾ ਕਰਦੇ, ਗੁੱਸਾ ਕਾਹਦਾ ਕਰਦੇ ਹੋ? ਜੇ ਤਾਂ ਪ੍ਰਾਪਤੀ ਦੀ ਇੱਛਾ, ਫਿਰ ਤਾਂ ਬੰਦਾ ਭੁੱਖ ਲੈ ਕੇ ਆਉਂਦਾ, ਅੰਦਰ ਥੋੜਾ ਥਾਂ ਛੱਡ ਕੇ ਲਿਆਉਂਦਾ, ਮੈਂ ਉੱਥੇ ਗੱਲ ਪਾਉਣੀ ਹੈ ਖਾਨੇ 'ਚ। ਜਿਹਦੇ ਖਾਨੇ ਪਹਿਲਾਂ ਹੀ ਭਰੇ ਨੇ ਹੰਕਾਰ ਨਾਲ, ਵਿੱਦਿਆ ਦੇ ਹੰਕਾਰ ਨਾਲ, ਉਹ ਕਿੱਥੇ ਸਾਡੀ ਗੱਲ ਸੁਣਦਾ? ਉਹ ਕਹਿੰਦਾ ਮੈਂ ਤਾਂ ਪਹਿਲਾਂ ਹੀ ਬਾਬਾ ਟਿੱਲੇ 'ਤੇ ਚੜਿਆ ਹੋਇਆ, ਮੈਂ ਕਿਹਦੀ ਗੱਲ ਸੁਣਨੀ, ਬਲੀ ਕੰਧਾਰੀ ਬਣਿਆ ਪਹਿਲਾਂ ਹੀ। ਮਾੜੀ ਮੋਟੀ ਸੁਣ ਤਾਂ ਲਓ, ਅਸੀਂ ਕਿਹੜਾ ਨੁਕਸਾਨ ਕਰਨਾ, ਕਿਸੇ ਦਾ ਭਲਾ ਹੀ ਕਰਨਾ, ਆਪਾਂ ਕਿਹੜਾ ਕਿਸੇ ਨੂੰ ਮਾੜਾ ਕਹਿੰਦੇ ਹਾਂ? ਜੇ ਚੰਗਾ ਕਹੀਏ ਤਾਂ ਵੀ ਅੱਗੋਂ ਫਿਰ ਉਹ ਸਤਿਗੁਰੂ ਕਹਿ ਤਾਂ ਹਟੇ ਨੇ, ਤੁੰਮੀ ਤੁੰਮੀ ਵਾਲੀ ਗੱਲ। ਸੱਚਾ ਪੁਰਖ ਅਲੱਖ ਸ਼ਬਦ ਸੁਹਾਵਣਾ, ਮੰਨੇ ਨਾਉ ਬਿਸੰਖ ਦਰਗ ਹੈ ਪਾਵਣਾ। ਆਪਣੇ ਆਪ ਜਾਣਨ ਤੋਂ ਅਲੱਖ ਜੋ ਸੱਚਾ ਪੁਰਖ ਹੈ, ਉਹ ਗੁਰਾਂ ਦੇ ਸੁਹਾਵਣੇ ਜਿਹੜੇ ਸ਼ਬਦ ਨੇ ਨਾ, ਉਹਨਾਂ ਸ਼ਬਦਾਂ ਕਰਕੇ ਪ੍ਰਾਪਤ ਹੁੰਦਾ। ਬਿਸੰਖ ਹੁੰਦਾ ਗਿਣਤੀ ਤੋਂ ਰਹਿਤ, ਪਰਮਾਤਮਾ ਦੇ ਨਾਮ ਨੂੰ ਮੰਨਣ ਕਰੇ ਤਾਂ ਦਰਗਾਹ ਵਿੱਚ ਜਾ ਕੇ ਜਸ ਪਾਉਂਦਾ ਹੈ। ਅੰਤਕਰਨ ਰੂਪੀ ਗਹਿ ਜਗ੍ਹਾ ਦੇ ਦਰ ਅੰਦਰ ਪਰਮਾਤਮਾ ਨੂੰ ਪ੍ਰਾਪਤ ਕਰਦਾ ਹੈ। ਖਾਲਕ ਕਵਾ ਦੇ ਇਸ ਢਾਡੀ ਗਾਵਣਾ, ਨਾਨਕ ਜੁਗ ਜੁਗ ਏਕ ਮਨ ਵਸਾਵਣਾ। ਖਲਕਤ ਦੇ ਕਰਨ ਵਾਲਾ ਜੋ ਖਾਲਕ ਪਰਮੇਸ਼ਰ ਹੈ ਨਾ, ਉਹਨੂੰ ਮੈਂ, ਉਹਦੇ ਜਸ ਨੂੰ ਮੈਂ ਗਾਉਣ ਵਾਲਾ ਢਾਡੀ,
आदेश नमस्कार करदा हां। खालक को आदेश ढाडी गावना, उहदा रब दा मैं ढाडी हां, मैं गाउंदा खालक मालक नूं आदेश करदा, नमस्कार करदा। धन गुरु नानक देव जी फरमाउंदे भाई युगां युगां विच जो एक वाहिगुरु है ना, उहनूं मन दे विच वसाउणा कर। नानक युग युग एक मन वसावना, मन दे अंदर वाहिगुरु नूं वसा ते उहनूं नमस्कारां कर, मत्था टेक, उहनूं हिरदे च वसा। ऐदों उत्ते कोई जे उपदेश दे जावे तुहानूं दुनिया च, कोई नकली गुरु, कोई पखंडी, कोई होर कोई होर, तां आपां उहदे दास बन जावांगे। नहीं दे सकदा। जिन्ना वड्डा उपदेश गुरु ग्रंथ साहिब विच है, जिन्ना खजाना गुरु ग्रंथ साहिब दे विच है, जे सारी दुनिया तक यह खजाना पहुंच जाए तो सारी दुनिया ही गुरु ग्रंथ साहिब दे लड़ लग जाएगी। सारे अमृत छक के गुरु वाले बन के कहणगे भी इन्ना ज्ञान नहीं किते। सब तो वड्डा ज्ञान गुरु ग्रंथ साहिब च है, क्योंकि धुर की बाणी है, बाकी तो आप ही लिखिया हुई सारिया। एक गुरु ग्रंथ साहिब की बाणी जी गुरु साहब ने आप लिखी है, बाकी कोई ग्रंथ किसी ने आप नहीं लिखिया। देख लो बेशक विचार के, किसी को गुरु की पदवी नहीं है, सिर्फ गुरु ग्रंथ साहिब को गुरता गद्दी है, इन्हों को पदवी है। ये मालक ने, यह रब की बाणी है, यह सांझी बाणी है, यह सारयां लई है। खत्री ब्राह्मण सूद वैस नूं, हिंदू मुसलमान सिख ईसाई सब नूं बाणी नहीं किसी नूं कहिंदी मैं तैनूं उपदेश नहीं करना। सारे मनुखां प्रति बाणी उपदेश करदी है। जिहड़ा बाणी दे लड़न लग गया, भावें सिक्ख्या लै ले कल्ली पर रहे, भावें आपदे धर्म विच, हुण गुरु नानक साहब ने सिक्ख्या ही दित्ती सी, ते सिक्ख्या नाल कई काजी तरे, कई मुसलमान तरे, कई पीर तरे, कई पैगंबर तरे, कोई हिंदू तरे, कोई सिख तरे, सब तरे ने। बाणी सारयां दी सांझी, जिवें असमान सारयां लई सांझा है, तारे सारयां लई ने, धरती सारयां लई है, अग सारयां लई है, पाणी सारयां लई है, हवा सारयां लई है। ये धुर की बाणी भी सारयां लई उसे तरह ही है। ये सारे बाणी तो लाभ उठाइए, सारी दुनिया लाभ उठावे, फायदा उठावे। बाणी सरबत दा भला मंगदी, बाणी बंदे नूं बंदा बना दिंदी। एक बार होवे चाहे वह किसी भी थां दा, सतगुरु कृपा कर देंदे ने, किसी भी देश धर्म का होवे, सारयां दा भला करदी गुरबाणी। ताइयों आपां कहिंदे नानक नाम चढ़दी कला तेरे भाणे सरबत दा भला। सतगुर सभना दा भला मनाएंदा, तिस दा बुरा किदूं होए। तो इस करके बाणी दे अंदर जिन्नी सिक्ख्या जिन्ना ज्ञान है, कोई नहीं दे सकदा इन्ना ज्ञान। इस करके गुरु ग्रंथ साहिब महाराज फरमान है, बाणी गुरु, गुरु है बाणी, विच बाणी अमृत सारे, गुर बाणी कहे सेवक जन मानै, प्रतख गुरु निस्तारे।